ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ ਤਾਤਿ ਅੰਗਦ ਭਇਓ ਤਤ ਸਿਉ ਤਤ ਮਿਲਾਇਓ ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮਹਿ ਦੀਓ ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜੁਨ ਭਿਖੁ ਨੈਣ ਗਿਆਨ ਧਿਆਨ ਕਿਛ ਕਰਮ ਨ ਜਾਨਾ ਨਾਹਿਨ ਨਿਰਮਲ ਕਰਨੀ ਸਾਧ ਸੰਗਤ ਕੈ ਅੰਚਲ ਲਾਵਹੂ ਬਿਖਮ ਨਦੀ ਜਾਇ ਤਰਣੀ ਕਹਾ ਬੁੱਧ ਪ੍ਰਭ ਤੁਛ ਹਮਾਰੀ ਵਰਨ ਸਕੈ ਮਹਿਮਾ ਜੋ ਤਿਹਾਰੀ ਹਮ ਨਾ ਸਕਤ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਕਥਾ ਸੁਧਾਰੀ ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਜਰੀ ਮਹੱਲਾ ਪੰਜਵਾ ਅੰਬਦ ਬਸਗਨ ਮਾਇਆ ਮਹਾਦੀਰਗ ਰੋਗ ਹਰ ਨਾਮ ਔਖਦ ਗੁਰ ਨਾਮ ਦੀਨ ਕਰਨ ਕਾਰਨ ਜੋਗ ਮਨ ਤਨ ਬਾਛੀਐ ਜਨ ਤੂਰ ਕੋਟ ਜਨਮ ਕੇ ਲਹਿ ਪਾਤਕ ਗੋਬਿੰਦ ਲੋਚਾ ਪੂਰ ਰਹਾਉ ਆਦ ਅੰਤੇ ਮਦ ਆਸਾ ਕੂਕਰੀ ਬਿਕਰਾਲ ਗੁਰ ਗਿਆਨ ਕੀਰਤਨ ਗੋਬਿੰਦ ਰਮਨ ਕਾਟੀਐ ਜਮ ਜਾਲ ਕਾਮ ਕ੍ਰੋਧ ਲੋਭ ਮੋਹ ਮੂਠੇ ਸਦਾ ਆਵਾਗਮਨ ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ ਮਿਟਤ ਜੋਨੀ ਪਵਨ ਮਿੱਤਰ ਪੁੱਤਰ ਕਲੱਤਰ ਸੁਰ ਰਿਦ ਤੀਨ ਤਾਪ ਜਲੰਤ ਜਪ ਰਾਮ ਰਾਮਾ ਦੁੱਖ ਨਿਵਾਰੇ ਮਿਲੈ ਹਰ ਜਨ ਸੰਤ ਸਰਬ ਵਿਦ ਬ੍ਰਹਮ ਤੇ ਪੁਕਾਰ ਹੈ ਕਤਹਿ ਨਾਹੀ ਛੋਟ
हर चरण शरण अपार प्रभ के दृढ़ गही नानक ओटा अम्बद सगन माया परम सन्मान योग गुरु खालसा साधु संगत जीओ अदब सत्कार सहित बुलाई हुई फतेह आप समूह साधु संगत ने प्रवान करनी जी वाहिगुरु जी का खालसा वाहिगुरु जी की फतेह। जुगो जुग अटल समुची मानवता दे रहबर सांझीवालता दे प्रतीक दसां पातशाहियां दे प्रतक स्वरूप धन धन श्री गुरु ग्रंथ साहिब महाराज जी दी पावन पवित्र हजूरी अंदर सुभायमान ते सुभायमान हो रही साधु संगत जीओ आप सब वड्डियां भागां वाले हो जिन्हां नूं धर्म चलावन संत उबारन दुष्ट सबन को मूल उपारन तही प्रकाश हमारा पयो पटना शहर बिखै भव लयो दीन दुनिया दे वाली चोजी प्रीतम अमृत के दाते मर्द अगमड़े कलगी धार दसम पिता धन धन श्री गुरु गोबिंद सिंह साहिब महाराज जी दे प्रकाशमान अस्थान तख्त श्री हरिमंदर जी पटना साहिब जी दे सचखंड दरबार दियाँ हाजरियाँ भरन दा शुभ सुभागा समा प्राप्त हो रहा है। सो गुरमुख साध संगत जीओ आप समूह साध संगत ने सतगुरु महाराज जी की पावन पवित्र हजूरी अंदर सतगुरु महाराज जी के पावन पवित्र अस्थाना विखे हाजरियां भर के इस अस्थान की मर्यादा अनुसार अमृत वेले दे दीवाना दे दौरान आसा जी दी वार दा संपूर्ण कीर्तन होया है। आप समूह साध संगत ने गुरबाणी दे रस भिंडड़े शब्द कीर्तन नू सरवण करके उस अकाल पुरख वाहिगुरु जी दी जस वड्याई महिमा नू सरवण करके अपने जीवन नू सफल सुभागा कीता है। सो गुरमुख साध संगत जीओ हुण इस स्थान की मर्यादा अनुसार समा होया है गुरबाणी की लड़ीवार कथा विचार का। जिस प्रकार धन श्री गुरु ग्रंथ साहिब जी महाराज कृपा करके पावन पवित्र गुरबाणी की लड़ीवार कथा विचार राही पावन पवित्र उपदेश की बख्शिश करते हैं आपां मन चित बिरतियां एकागर करके बड़े प्रेम श्रद्धा भावना दे नाल सरवण करिए क्योंकि साध संगत जीओ जो श्रद्धा भावना दे नाल मन की एकाग्रता दे सहत सतगुरु महाराज जी की पावन पवित्र हजूरी अंदर हाजरियां भर के उस अकाल पुरख वाहिगुरु परमेश्वर की कथा नू सरवण करता है उसका लोक परलोक सफला हो जाता है। शरीरक मानसिक सारे रोगां दुखां की निर्वृत्ति हो जाती है। गुरबाणी का फरमान है सब ते उत्तम हर की कथा नाम सुनत दर्द दुख लथा। सब तो उत्तम ते श्रेष्ठ कथा उस वाहिगुरु परमेश्वर की है जो उस वाहिगुरु परमेश्वर की कथा नू जस वड्याई नू नाम नू सरवण करता है। उस दे इस दुनिया दे परलोक दे सारे ही जम्मण मरण दे दुख शरीरक दुख सारे ही खत्म हो जाना करते ने। जो यह कथा सुने अर गावै दुख पाप तिह निकट ना आवै। साध संगत जीओ
गुरु नानक साहिब जी दे घर दे विच श्रद्धा भावना रखण वाले ज्ञानी राम दत्ता जी हुए हन, जो सिख कौम अंदर बहुत वड्डे विद्वान साधु पुरश धन श्री गुरु ग्रंथ साहिब महाराज जी दे उपर पूर्ण अथाह श्रद्धा रखण वाले सन। ऐसे विद्वान महापुरशां नू एक समय एक ऐसा पुरश मिलिया है जिस पुरश दे शरीर दे उपर पैर दे अंगूठे तो लै करके शरीर तक सारे कूड़ होया है, जिस करके वो बहुत ज़्यादा दुखी है, ना ते उस दे पास कोई ठहरदा है ते ना उसनू कोई अपने पास बिठाउंदा है। वो पुरश कूड़ दे रोग करके बहुत ज़्यादा दुखी है, उसने अपने जीवन की जो आस है उसनू ला देना किता है, बहुत ज़्यादा दुखी है, किसी चंगे भागा करके उस कोड़ी पुरश दे ताई ज्ञानी राम दत्ता जी का संग हो गया। तो राम दत्ता ज्ञानी जी दे ताई बेनती की कि मेरे शरीर के उपर बहुत ज़्यादा कूड़ का रोग है जिस करके मैं बहुत ज़्यादा दुखी हाँ, मैं तो अपने जीवन जीवन की जिहड़ी आस है उसनू ला देना किया है, कृपा करो ज्ञानी जी मेरे ताई भी कोई ऐसा उपाय दसना करो जिस उपाव नू करके मेरा कूड़ का रोग निर्विरत हो जाना करे। उस वेले साध संगत जी वो ज्ञानी राम दत्ता जी ने बचन किते कि गुरु नानक साहिब जी दे घर दे विच किसे भी प्रकार की कोई घाट नहीं है, जो श्रद्धा भावना दे नाल इस घर दे विच आउंदा है उस दे हर कार्य सफले हो जाते हैं। सतगुर पुरख दयाल है जिसनों समत सब कोए, एक दृष्ट कर देखदा मन भावनी ते सिद्ध हुए। धन श्री गुरु रामदास महाराज जी कृपा करते ने, सतगुरु महाराज जी का घर सारिया के उपर दया करन वाला है, रहमत करन वाला है। गल सिर्फ मन की भावना की है, मन की श्रद्धा की है। जैसी भावना जैसी मनोकामना कोई लै करके सतगुरु जी दे घर दे विच आवेगा, सतगुरु महाराज जी उस तरह की भावना उसकी पूरी कर देंगे। सतगुरु महाराज जी का घर शीशे दे वांग है, जिवें शीशे दे विच कोई जिहो जिहा मूँह करके मुख करके वेखना करेगा, शीशे का सुभाव है उसने उस तरह का उसनू मूँह दिखा देना है। कोई अपने मूँह नूं लबेड़ करके काला करके वेखेगा तो शीशे ने उसनू उस तरह का दिखा देना है। जे कोई साफ करके वेखेगा तो उस तरह शीशे ने साफ मूँह दिखा देना। इस प्रकार सतगुरु महाराज जी के घर के जैसी कोई भावना रखेगा सतगुरु महाराज जी उस तरह का फल उसनू दे देंगे। इस प्रकार राम ज्ञानी राम दत्ता जी ने कहा कि भाई सिखा जिवें दी तेरी भावना होवेगी श्रद्धा होवेगी उस तरह का फल तेनू सतगुरु जी तो प्राप्त हो जाएगा। असी तेरे ताई गुरबाणी की 52 अखरी की कथा 40 दिन सुनावांगे, जितने दिन जितनी जितनी भावना नू श्रद्धा नू धारण करके तू गुरबाणी की कथा विचार नू सरवण करेगा तिवें तिवें तेरा कूड़ दा रुख दुख निर्विरत हो जाएगा। ज्ञानी जी ने गुरबाणी की कथा विचार करनी प्रारंभ कर दिती है तो उस कोड़ी पुरश ने गुरबाणी की कथा विचार श्रद्धा भावना दे नाल सरवण करनी आरंभ कर दिती है। क्योंकि साध संगत जीओ जिस वेले किसी नू दुख हुंदा है जां कोई काम हुंदा है उस वेले मनुख दा मन सतगुरु जी दे चरणा विच बहुत ज़्यादा जुड़दा है। कबीर काम परे हर सिमरिया ऐसा सिमरहु नित,
ਅਮਰਾਪੁਰ ਬਾਸਾ ਕਰੋ ਹਰ ਗਿਆ ਬਹੂਰੈ ਬਿੱਤ। ਭਗਤ ਕਬੀਰ ਸਾਹਿਬ ਜੀ ਨੇ ਵੀ ਬਚਨ ਕੀਤੇ ਨੇ ਕਿ ਜਿਸ ਵੇਲੇ ਕੋਈ ਕੰਮ ਪੈਂਦਾ ਹੈ ਜਾਂ ਦੁੱਖ ਵੇਲੇ ਜਿਵੇਂ ਭਾਵਨਾ ਨੂੰ ਧਾਰਨ ਕਰਕੇ ਆਪਾਂ ਨਾਮ ਜਪਦੇ ਹਾਂ, ਇਸੇ ਪ੍ਰਕਾਰ ਹਰ ਸਮੇਂ ਸ਼ਰਧਾ ਭਾਵਨਾ ਧਾਰ ਕਰਕੇ ਨਾਮ ਜਪੋ, ਸਤਸੰਗਤ ਕਰੋ, ਸੇਵਾ ਕਰੋ, ਤੁਹਾਨੂੰ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤ ਹੋ ਜਾਵੇਗੀ। ਸੋ ਉਸ ਕੋਹੜੀ ਪੁਰਸ਼ ਨੇ ਭਾਵਨਾ ਦੇ ਨਾਲ, ਕਿਉਂਕਿ ਦੁੱਖ ਸੀ ਇਸ ਕਰਕੇ ਮਨ ਨੂੰ ਟਿਕਾ ਕਰਕੇ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰਨੀ ਆਰੰਭ ਕਰ ਦਿੱਤੀ ਹੈ। ਸਾਧ ਸੰਗਤ ਜੀਓ, ਅਜੇ ਕੁਝ ਦਿਨ ਹੋਏ ਨੇ ਕਿ ਗੁਰਬਾਣੀ ਦਾ ਨਾਮ ਦਾ ਇਤਨਾ ਵੱਡਾ ਮਹਾਤਮ ਕਿ ਉਸਦਾ ਕੋੜ ਦਾ ਦੁੱਖ ਸੀ, ਜੋ ਕੋੜ ਦਾ ਰੋਗ ਸੀ, ਉਹ ਨਿਰਵਿਰਤ ਹੋਣਾ ਸ਼ੁਰੂ ਹੋ ਗਿਆ। ਜਿਸ ਦਿਨ 40 ਦਿਨ ਪੂਰੇ ਹੋ ਗਏ ਨੇ, 52 ਅੱਖਰੀ ਦੀ ਕਥਾ ਵਿਚਾਰ ਦੀ ਸਮਾਪਤੀ ਹੋਈ ਹੈ ਅਤੇ ਉਸੇ ਪੁਰਸ਼ ਦਾ ਸਾਰਾ ਜਿਹੜਾ ਕੋੜ ਦਾ ਰੋਗ ਹੈ ਉਹ ਨਿਰਵਿਰਤ ਹੋ ਗਿਆ ਹੈ। ਉਹ ਪਹਿਲਾਂ ਦੇ ਵਾਂਗ ਨੌਂਬਰ ਨੌਂ ਹੋ ਗਿਆ ਹੈ, ਸਾਰਾ ਹੀ ਦੁੱਖ ਉਸਦਾ ਨਿਰਵਿਰਤ ਹੋ ਗਿਆ ਹੈ। ਸੋ ਇਹ ਹੈ ਸਾਧ ਸੰਗਤ ਜੀ, ਉਹ ਗੁਰਬਾਣੀ ਦਾ ਨਾਮ ਦਾ ਮਹਾਤਮ। ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਜੋ ਗੁਰਬਾਣੀ ਦੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਮਹਿਮਾ ਨੂੰ ਸਰਵਣ ਕਰਦਾ ਹੈ ਉਸਦਾ ਲੋਕ ਪਰਲੋਕ ਵੀ ਸਫਲ ਹੋ ਜਾਂਦਾ ਹੈ, ਸਰੀਰਕ ਮਾਨਸਿਕ ਸਾਰੇ ਦੁੱਖਾਂ ਦੀ ਨਿਰਵਿਰਤੀ ਹੋ ਜਾਂਦੀ ਹੈ। ਸੋ ਆਓ ਸਾਧ ਸੰਗਤ ਜੀਓ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨ ਨੂੰ ਇਕਾਗਰ ਕਰਕੇ ਧਿਆਨ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਜੋੜ ਕਰਕੇ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੋਜਰੀ ਮਹੱਲਾ ਪੰਜਵਾ, ਅੰਬਦ ਬਸਗਨ ਮਾਇਆ। ਸਾਧ ਸੰਗਤ ਜੀਓ, ਗੋਜਰੀ ਰਾਗ ਅੰਦਰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਸੋਮੇ, ਧਰਨ ਗਗਨ ਨਵ ਖੰਡ ਮਹਿ ਜੋਤ ਸਭ ਰੂਪੀ ਰਹਿਓ ਭਰ, ਪਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਐਸੇ ਪ੍ਰਤੱਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਰਗੁਣ ਅਵਤਾਰ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪਾਵਨ ਪਵਿੱਤਰ ਉਪਦੇਸ਼ ਦੀ ਬਖਸ਼ਿਸ਼ ਕਰਦੇ ਹਨ। ਅਹੰ ਬੁੱਧ ਬਹੁ ਸਗਨ ਮਾਇਆ। ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਇਸ ਕਲਯੁੱਗ ਦੇ ਅੰਦਰ ਜਿਹੜੇ ਲੋਕ ਹਨ, ਜਿਹੜੇ ਜੀਵ ਹਨ, ਇਹਨਾਂ ਦੀ ਜਿਹੜੀ ਬੁੱਧੀ ਹੈ ਇਹ ਬਹੁਤ ਜ਼ਿਆਦਾ ਹੰਕਾਰ ਵਾਲੀ ਹੋ ਰਹੀ ਹੈ। ਬਹੁ ਸਗਨ ਮਾਇਆ, ਅਤੇ ਮਾਇਆ ਦੀ ਵੀ ਬਹੁਤ ਜ਼ਿਆਦਾ ਇਹਨਾਂ ਦੇ ਅੰਦਰ ਪ੍ਰਬਲ ਇੱਛਾ ਲੱਗੀ ਹੋਈ ਹੈ। ਇਹ ਬਹੁਤਾ ਵੱਡਾ ਰੋਗ ਇਹਨਾਂ ਜੀਵਾਂ ਦੇ ਤਾਈਂ ਲੱਗਾ ਹੋਇਆ ਹੈ। ਇੱਕ ਤਾਂ ਕਲਯੁੱਗ ਦੇ ਜੀਵਾਂ ਦੀ ਜਿਹੜੀ ਬੁੱਧੀ ਹੈ ਬਹੁਤ ਜ਼ਿਆਦਾ ਹੰਕਾਰ ਵਾਲੀ ਹੈ, ਦੂਸਰਾ ਫਿਰ ਮਾਇਆ ਦੀ ਬਹੁਤ ਪ੍ਰਬਲ ਇੱਛਾ ਲੱਗੀ ਹੋਈ ਹੈ। ਇਹ ਬਹੁਤ ਵੱਡਾ ਰੋਗ ਲੱਗਾ ਹੋਇਆ ਹੈ, ਕਿਉਂਕਿ ਸਾਧ ਸੰਗਤ ਜੀਓ, ਉਸ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਦੇ ਰਸਤੇ ਦੇ ਵਿੱਚ, ਪਰਮਾਰਥ ਦੇ ਰਸਤੇ ਦੇ ਵਿੱਚ ਸਭ ਤੋਂ ਵੱਡੀ ਜੋ ਰੁਕਾਵਟ ਹੈ, ਜੋ ਵਿਘਨ ਹੈ, ਉਹ ਹੰਕਾਰ ਮੰਨਿਆ ਗਿਆ ਹੈ। ਭਗਤ ਫਰੀਦ ਸਾਹਿਬ ਜੀ ਦਾ ਫਰਮਾਨ ਹੈ, ਫਰੀਦਾ ਗਰਭ ਜਿੰਨਾ ਵਡਿਆਈਆਂ, ਧਨ ਜੋਬਨ ਆਗਾਹ, ਖਾਲੀ ਚੱਲੇ ਧਣੀ ਸਿਓ, ਟਿੱਬੇ ਜੋ ਮੀਹਾਹੋ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ ਨੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਜਿਨ੍ਹਾਂ ਮਨੁੱਖਾਂ ਨੂੰ ਆਪਣੀ ਧਨ ਦੌਲਤ ਦਾ, ਆਪਣੇ ਗੁਣਾਂ ਦਾ, ਆਪਣੀ ਪਦਵੀ ਦਾ, ਆਪਣੇ ਧੀਆਂ ਪੁੱਤਰਾਂ ਦਾ ਹੰਕਾਰ ਹੈ, ਐਸੇ ਜਿਹੜੇ ਪੁਰਸ਼ ਹਨ ਉਹ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਤੋਂ ਇਸ ਪ੍ਰਕਾਰ ਸੱਖਣੇ ਚਲੇ ਗਏ ਨੇ, ਖਾਲੀ ਚਲੇ ਗਏ ਹਨ, ਜਿਸ ਪ੍ਰਕਾਰ ਭਗਤ ਫਰੀਦ ਸਾਹਿਬ ਜੀ ਕਥਨ ਕਰਦੇ ਹਨ ਕਿ ਉੱਚੇ ਟਿੱਬਿਆਂ ਦੇ ਉੱਪਰ ਪਾਣੀ ਨਹੀਂ ਨਾ ਠਹਿਰਨਾ ਕਰਦਾ, ਪਾਣੀ ਟਿਕਦਾ ਨਹੀਂ ਹੈ।
ਇਸ ਪ੍ਰਕਾਰ ਉਹਨਾਂ ਜੀਵਾਂ ਦੀ ਹਾਲਤ ਹੈ ਜਿਹੜੇ ਆਪਣੇ ਜੀਵਨ ਦੇ ਵਿੱਚ ਹੰਕਾਰ ਨੂੰ ਕਰਦੇ ਹਨ। ਸਤਿਗੁਰੂ ਜੀ ਦਾ ਬਚਨ ਹੈ, ਧਨ ਪਿਰਕਾ ਇੱਕ ਹੀ ਸੰਗ ਵਾਸਾ ਵਿੱਚ ਹਉਮੈ ਭੀਤ ਕਰਾਰੀ। ਉਸ ਵਾਹਿਗੁਰੂ ਪਰਮੇਸ਼ਰ ਪਤੀ ਦਾ ਅਤੇ ਜੀਵ ਰੂਪ ਇਸਤਰੀ ਦਾ ਇੱਕ ਹੀ ਸਰੀਰ ਦੇ ਵਿੱਚ ਵਾਸਾ ਹੈ, ਟਿਕੇ ਹੋਏ ਹਨ, ਪਰ ਵਿੱਚ ਹਉਮੈ ਦੀ ਹੰਕਾਰ ਦੀ ਬਹੁਤ ਵੱਡੀ ਕੰਧ ਬਣੀ ਹੋਈ ਹੈ, ਜਿਸ ਕਰਕੇ ਜੀਵ ਰੂਪ ਇਸਤਰੀ ਦਾ ਉਸ ਪਤੀ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੁੰਦਾ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਿਰਪਾ ਕਰ ਰਹੇ ਹਨ ਕਿ ਅਹੰ ਬੁੱਧ ਕਲਯੁੱਗ ਦੇ ਜੀਵਾਂ ਦੀ ਜਿਹੜੀ ਬੁੱਧੀ ਹੈ ਹੰਕਾਰ ਵਾਲੀ ਹੋ ਰਹੀ ਹੈ। ਮੇਰਾ ਧਨ ਦੌਲਤ, ਮੇਰਾ ਸਰੀਰ, ਮੇਰਾ ਪਰਿਵਾਰ, ਇਸ ਪ੍ਰਕਾਰ ਹੰਕਾਰ ਦੇ ਸਹਿਤ ਹੋ ਰਹੇ ਨੇ। ਫਿਰ ਮਾਇਆ ਦੀ ਬਹੁਤ ਪ੍ਰਬਲ ਇੱਛਾ ਹੈ, ਅਤੇ ਮਾਇਆ ਕੈਸੀ ਹੈ? ਮਾਇਆ ਐਸੀ ਮੋਹਨੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਇਹ ਮਾਇਆ ਐਸੀ ਹੈ ਕਿ ਜਿਸ ਮਾਇਆ ਨੇ ਜਿਤਨੇ ਵੀ ਜੀਵ ਹਨ ਸਾਰਿਆਂ ਨੂੰ ਆਪਣੇ ਭਰਮ ਦੇ ਵਿੱਚ ਪਾ ਕਰਕੇ, ਆਪਣੇ ਮਾਇਆ ਜਾਲ ਦੇ ਵਿੱਚ ਪਾ ਕਰਕੇ ਵਾਹਿਗੁਰੂ ਪਰਮੇਸ਼ਵਰ ਵੱਲੋਂ ਭਰਮਾ ਦਿੱਤਾ ਹੈ। ਸੋ ਐਸਾ ਜੋ ਹੰਕਾਰ ਹੈ, ਐਸੀ ਜੋ ਮਾਇਆ ਹੈ, ਇਸ ਮਾਇਆ ਦਾ ਅਤੇ ਹੰਕਾਰ ਦਾ ਇਸ ਕਲਯੁੱਗ ਦੇ ਜੀਵਾਂ ਦੇ ਤਾਈ ਬਹੁਤ ਵੱਡਾ ਜਿਹੜਾ ਰੋਗ ਲੱਗਾ ਹੋਇਆ ਹੈ। ਹਰ ਨਾਮ ਔਖਦ ਗੁਰ ਨਾਮ ਦੀਨੋ। ਪਰ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਇਸ ਕਲਯੁੱਗ ਦੇ ਉੱਪਰ ਮਹਾਨ ਬਖਸ਼ਿਸ਼ ਰਹਿਮਤ ਕੀਤੀ ਹੈ। ਕੀ ਕਿਰਪਾ ਕੀਤੀ ਹੈ? ਹਰ ਨਾਮ ਔਖਦ ਗੁਰ ਨਾਮ ਦੀਨੋ। ਜੋ ਨਾਮ ਪ੍ਰਸਿੱਧ ਹੈ ਸਾਰਿਆਂ ਲੋਕਾਂ ਦੇ ਵਿੱਚ, ਸਤਨਾਮ ਸ੍ਰੀ ਵਾਹਿਗੁਰੂ, ਐਸਾ ਜਿਹੜਾ ਨਾਮ ਹੈ, ਇਸ ਨਾਮ ਰੂਪੀ ਜੋ ਦਵਾਈ ਹੈ ਉਹ ਕਲਯੁੱਗ ਦੇ ਵਿੱਚ ਦੇ ਦੇਣਾ ਕੀਤੀ ਹੈ। ਹਉਮੈ ਦੇ ਰੋਗ ਤੋਂ, ਮਾਇਆ ਦੇ ਰੋਗ ਤੋਂ ਨਿਰਵਿਰਤ ਹੋਣ ਵਾਸਤੇ ਕਰਨ ਕਾਰਨ ਯੋਗ, ਜੋ ਨਾਮ, ਜੋ ਸਤਿਗੁਰੂ ਜੀ ਸਾਰਿਆਂ ਕਾਰਜਾਂ ਨੂੰ ਕਰਨ ਵਾਲੇ ਹਨ, ਐਸੇ ਸਾਰਿਆਂ ਕਾਰਜਾਂ ਨੂੰ ਕਰਨ ਵਾਲੇ ਸਤਿਗੁਰੂ ਸਾਹਿਬ ਜੀ ਨੇ ਇਸ ਕਲਯੁੱਗ ਦੇ ਉੱਪਰ ਮਹਾਨ ਪਰਉਪਕਾਰ ਰਹਿਮਤ ਕੀਤੀ ਹੈ, ਜੋ ਇਸ ਕਲਯੁੱਗ ਦੇ ਤਾਈ ਸਤਨਾਮ ਸ੍ਰੀ ਵਾਹਿਗੁਰੂ ਰੂਪੀ ਔਖਦੀ ਦੇਣਾ ਕੀਤੀ ਹੈ। ਕਿਉਂਕਿ ਦਸਮ ਪਿਤਾ ਜੀ ਦਾ ਫਰਮਾਨ ਹੈ, ਜੇ ਜੇ ਪਹਿਲ ਭਏ ਅਵਤਾਰਾ ਆਪ ਆਪਣਾ ਤਿੰਨ ਜਾਪ ਉਚਾਰਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅਵਤਾਰ ਤੋਂ ਪਹਿਲਾਂ ਜਿਤਨੇ ਵੀ ਇਸ ਦੁਨੀਆਂ ਦੇ ਵਿੱਚ ਪੀਰ ਪੈਗੰਬਰ ਔਲੀਏ ਅਵਤਾਰ ਹੋਏ ਸਨ, ਸਾਰਿਆਂ ਨੇ ਆਪੋ ਆਪਣਾ ਜਾਪ ਇਸ ਦੁਨੀਆਂ ਦੇ ਵਿੱਚ ਪ੍ਰਚਲਿਤ ਕਰਨਾ ਕੀਤਾ। ਸਭ ਆਪਣੀ ਆਪਣੀ ਉਰਜਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਸਾਰੇ ਇਹ ਪੀਰ ਪੈਗੰਬਰ ਅਵਤਾਰ ਆਪੋ ਆਪਣੀ ਮਤ ਦੇ ਵਿੱਚ ਉਲਝ ਗਏ ਸਨ, ਪਰ ਪਾਰ ਬ੍ਰਹਮ ਵਾਹਿਗੁਰੂ ਪਰਮੇਸ਼ਰ ਦੇ ਨਾਲ ਕਿਸੇ ਨੇ ਵੀ ਜੋੜਨਾ ਨਾ ਕੀਤਾ। ਪਰ ਇਹ 10 ਸਤਿਗੁਰੂ ਸਾਹਿਬਾਨਾਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਸ ਕਲਯੁੱਗ ਦੇ ਉੱਪਰ ਮਹਾਨ ਪਰਉਪਕਾਰ ਬਖਸ਼ਿਸ਼ ਰਹਿਮਤ ਹੈ, ਜਿਨ੍ਹਾਂ ਨੇ ਸਾਡੇ ਤਾਈਂ ਕਹਿੰਦੇ ਨਾਮ ਰੂਪੀ ਜਿਹੜੀ ਔਖ ਦੀ ਦਵਾਈ ਹੈ ਉਹ ਦੇਣਾ ਕੀਤੀ ਹੈ। ਪ੍ਰਤੱਖ, ਜਿਵੇਂ ਜੋ ਡਾਕਟਰ ਹੁੰਦਾ, ਵੈਦ ਹੁੰਦਾ ਹੈ, ਉਹ ਦਵਾਈ ਦੇ ਦਿੰਦਾ ਹੈ ਰੋਗ ਨੂੰ ਵੇਖ ਕਰਕੇ। ਜਿਵੇਂ ਦੀ ਜਿਸ ਨੂੰ ਬਿਮਾਰੀ ਹੁੰਦੀ ਹੈ, ਰੋਗ ਹੁੰਦਾ ਹੈ, ਡਾਕਟਰ ਵੈਦ ਉਸਨੂੰ ਤਿਵੇਂ ਦੀ ਦਵਾਈ ਦੇ ਦਿੰਦਾ ਹੈ। ਉਹ ਮਰੀਜ਼, ਉਹ ਪੁਰਸ਼ ਰੋਗੀ, ਜੇ ਤੇ ਉਹ ਦਵਾਈ ਨੂੰ ਖਾ ਲੈਂਦਾ ਹੈ ਪਰਹੇਜ਼ ਦੇ ਨਾਲ, ਤਾਂ ਉਸਦੇ ਰੋਗ ਦੀ, ਦੁੱਖ ਦੀ ਨਿਰਵਿਰਤੀ ਹੋ ਜਾਣਾ ਕਰਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਉਹ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਇਸ ਦੁਨੀਆਂ ਦੇ ਵਿੱਚ ਹੰਕਾਰ ਦਾ, ਮਾਇਆ ਦਾ ਬਹੁਤਾ ਵੱਡਾ ਰੋਗ ਲੱਗਾ ਹੋਇਆ ਹੈ। ਹੰਕਾਰ ਦੇ ਵੱਸ ਹੋ ਕਰਕੇ, ਮਾਇਆ ਪਦਾਰਥਾਂ ਦੇ ਵੱਸ ਹੋ ਕਰਕੇ ਇਹ ਜਿਹੜੇ ਦੁਨੀਆਂ ਦੇ ਲੋਕ ਹਨ ਵਾਹਿਗੁਰੂ ਪਰਮੇਸ਼ਰ ਨੂੰ ਭੁੱਲ ਕਰਕੇ 84 ਲੱਖ ਜੂਨ ਦੇ ਵਿੱਚ ਪੈ ਰਹੇ ਹਨ। ਪਰ ਇਹ ਸਤਿਗੁਰੂ ਮਹਾਰਾਜ ਜੀ ਨੇ ਮਹਾਨ ਬਖਸ਼ਿਸ਼ ਵੀ ਕਰ ਦਿੱਤੀ ਕਿ ਇਸ ਮਹਾਂ ਰੋਗ ਦੀ ਨਿਰਵਿਰਤੀ ਵਾਸਤੇ
ਸਾਡੇ ਤਾਈਂ ਨਾਮ ਰੂਪੀ ਗੁਰਬਾਣੀ ਰੂਪ ਸਿਮਰਨ ਰੂਪ ਔਖਦੀ ਵੀ ਦੇ ਦੇਣਾ ਕੀਤੀ ਹੈ। ਜੋ ਵੀ ਨਾਮ ਨੂੰ ਜਪੇਗਾ, ਜੋ ਵੀ ਗੁਰਬਾਣੀ ਪੜ੍ਹੇਗਾ, ਸਤਸੰਗਤ ਕਰੇਗਾ, ਉਸ ਦਾ ਜਿਹੜਾ ਰੋਗ ਹੈ ਉਹ ਨਿਰਵਿਰਤ ਹੋ ਜਾਣਾ ਕਰੇਗਾ। ਕੋਈ ਗਾਵੇ ਕੋ ਸੁਣੇ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਐਸੀ ਨਾਮ ਰੂਪੀ ਸਿਮਰਨ ਰੂਪ ਗੁਰਬਾਣੀ ਰੂਪੀ ਔਖ ਦੀ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਣਾ ਕੀਤੀ ਹੈ। ਕਿਉਂਕਿ ਸਾਧ ਸੰਗਤ ਜੀਓ ਗੁਰਬਾਣੀ ਅਨੁਸਾਰ ਦਸ ਸਤਿਗੁਰੂ ਸਾਹਿਬਾਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸ ਦੁਨੀਆਂ ਦੇ ਵਿੱਚ ਸੰਪੂਰਨ ਵੈਦ ਹਨ, ਸੰਪੂਰਨ ਡਾਕਟਰ ਹਨ। ਗੁਰਬਾਣੀ ਦਾ ਬਚਨ ਪੜ੍ਹਦੇ ਹਾਂ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਵਿਦਵਾਨ ਜਨਾਂ ਨੇ, ਸਾਧੂ ਜਨਾਂ ਨੇ ਸਤਿਗੁਰੂ ਮਹਾਰਾਜ ਜੀ ਸੰਪੂਰਨ ਵੈਦ ਹਨ ਇਸ ਦੇ ਪਰਥਾਏ ਬਹੁਤ ਸੁੰਦਰ ਅਲੰਕਾਰ ਦੇਣਾ ਕੀਤਾ ਹੈ ਕਿ ਸਤਿਗੁਰੂ ਵੈਦ ਕਿਸ ਪ੍ਰਕਾਰ ਗੁਰਸਿੱਖਾਂ ਦੇ ਜਗਿਆਸੂਆਂ ਦੇ ਜਿਹੜੇ ਰੋਗ ਹਨ, ਦੁੱਖ ਹਨ, ਉਹਨਾਂ ਨੂੰ ਕੱਟਣਾ ਕਰਦੇ ਹਨ। ਕਹਿੰਦੇ ਜਿਸ ਪ੍ਰਕਾਰ ਕਿਸੇ ਦੇਸ਼ ਦਾ ਰਾਜਾ ਹਰ ਰੋਜ਼ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਦੇ ਵਾਸਤੇ ਜਾਇਆ ਕਰਦਾ ਸੀ, ਇੱਕ ਦਿਨ ਕੀ ਹੋਇਆ ਹੈ ਕਿ ਉਹ ਰਾਜਾ ਆਪਣੀ ਸੈਨਾ ਨਾਲੋਂ, ਸਿਪਾਹੀਆਂ ਨਾਲੋਂ, ਅਹਿਲਕਾਰਾਂ ਦੇ ਨਾਲੋਂ ਪਛੜ ਗਿਆ ਹੈ, ਵਿਛੜ ਗਿਆ ਹੈ। ਉਹ ਜੰਗਲ ਦੇ ਵਿੱਚ ਬਹੁਤ ਜ਼ਿਆਦਾ ਦੂਰ ਚਲਿਆ ਗਿਆ ਹੈ। ਜਿਸ ਵੇਲੇ ਰਾਤ ਦਾ ਸਮਾਂ ਹੋਇਆ ਹੈ ਅਤੇ ਉਸ ਵੇਲੇ ਰਾਜੇ ਨੇ ਰਾਤ ਨੂੰ ਵਿਸ਼ਰਾਮ ਕਰਨ ਦੇ ਵਾਸਤੇ ਇੱਧਰ ਉੱਧਰ ਨਿਗਾਹ ਮਾਰੀ ਹੈ ਅਤੇ ਉਸ ਨੂੰ ਦੋ ਛੰਨਾਂ ਦਿਖੀਆਂ ਹਨ। ਦੋ ਛੰਨਾਂ ਜਿਸ ਵੇਲੇ ਉਸਨੇ ਵੇਖੀਆਂ ਨੇ, ਦੀਵਾ ਜਗਦਾ ਵੇਖਿਆ ਹੈ ਅਤੇ ਉੱਥੇ ਜਾ ਕਰਕੇ ਪਹੁੰਚਣਾ ਕੀਤਾ ਹੈ। ਕੀ ਵੇਖਦਾ ਹੈ ਅਤੇ ਉੱਥੇ ਇੱਕ ਚਮਿਆਰ ਰਹਿੰਦਾ ਹੈ, ਉਸ ਚਮਿਆਰ ਦੀਆਂ ਉਹ ਦੋ ਛੰਨਾਂ ਹਨ। ਇੱਕ ਛੰਨ ਦੇ ਵਿੱਚ ਉਹ ਚਮਿਆਰ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੈ, ਦੂਸਰੀ ਛੰਨ ਦੇ ਵਿੱਚ ਉਹ ਪਸ਼ੂਆਂ ਦਾ ਚੰਮ ਲਾਹ ਕਰਕੇ ਰੱਖਦਾ ਹੈ। ਰਾਜੇ ਨੇ ਜਾ ਕਰਕੇ ਚੰਬਿਆਰ ਨੂੰ ਕਿਹਾ ਕਿ ਭਾਈ, ਮੈਂ ਇਸ ਦੇਸ਼ ਦਾ ਰਾਜਾ ਹਾਂ ਅਤੇ ਮੈਂ ਸ਼ਿਕਾਰ ਖੇਡਣ ਦੇ ਵਾਸਤੇ ਆਇਆ ਸਾਂ, ਪਰ ਮੈਂ ਆਪਣੀਆਂ ਸੈਨਾ ਨਾਲੋਂ, ਆਪਣੀ ਸੈਨਾ ਨਾਲੋਂ, ਸਿਪਾਹੀਆਂ ਨਾਲੋਂ ਵਿਛੜ ਗਿਆ ਹਾਂ ਅਤੇ ਮੈਂ ਤੇਰੀ ਛੰਨ ਦੇ ਵਿੱਚ ਰਾਤ ਕੱਟਣੀ ਚਾਹੁੰਦਾ ਹਾਂ। ਮੇਰੇ ਤਾਂ ਰਾਤ ਕੱਟਣ ਦੇ ਵਾਸਤੇ, ਵਿਸ਼ਰਾਮ ਕਰਨ ਦੇ ਵਾਸਤੇ ਜਗ੍ਹਾ ਦੇਣਾ ਕਰ, ਇੱਕ ਛੰਨ ਦੇਣਾ ਕਰ। ਉਸ ਵੇਲੇ ਉਹ ਚੰਬਿਆਰ ਕਹਿਣ ਲੱਗਾ ਕਿ ਮੈਨੂੰ ਤਾਂ ਪਤਾ ਨਹੀਂ ਕਿ ਤੂੰ ਰਾਜਾ ਹੈ ਜਾਂ ਚੋਰ ਹੈ, ਇੱਕ ਛੰਨ ਦੇ ਵਿੱਚ ਮੇਰਾ ਪਰਿਵਾਰ ਰਹਿੰਦਾ, ਦੂਸਰੀ ਛੰਨ ਦੇ ਵਿੱਚ ਪਸ਼ੂਆਂ ਦਾ ਚੰਮ ਪਿਆ ਹੋਇਆ ਹੈ, ਉੱਥੇ ਜਾ ਕਰਕੇ ਤੂੰ ਰਾਤ ਕੱਟ ਲੈਣਾ ਕਰ। ਰਾਜੇ ਨੇ ਉਸ ਚੰਬਿਆਰ ਦੀ ਗੱਲ ਮੰਨ ਕਰਕੇ ਉਸ ਛੰਨ ਦੇ ਵਿੱਚ ਜਾਣਾ ਕੀਤਾ ਹੈ ਅਤੇ ਉੱਥੇ ਰਹਿ ਕਰਕੇ ਰਾਤ ਕੱਟੀ ਹੈ। ਜਿਸ ਵੇਲੇ ਸਵੇਰ ਹੋਈ ਹੈ ਉਸ ਵੇਲੇ ਸਾਧ ਸੰਗਤ ਜੀ, ਉਸ ਰਾਜੇ ਦੇ ਜਿਹੜੇ ਸਿਪਾਹੀ ਅਹਿਲਕਾਰ ਸਨ, ਫੌਜ ਸੀ, ਉਹ ਸਾਰੀ ਹੀ ਰਾਜੇ ਨੂੰ ਲੈਣ ਵਾਸਤੇ ਉੱਥੇ ਛੰਨਾਂ ਦੇ ਕੋਲ ਆ ਕਰਕੇ ਪਹੁੰਚ ਗਈ ਹੈ। ਜਿਸ ਵੇਲੇ ਛੰਨ ਦੇ ਵਿੱਚ ਰਾਜੇ ਨੂੰ ਵੇਖਿਆ, ਰਾਜੇ ਨੂੰ ਬੇਨਤੀ ਕੀਤੀ ਵਜ਼ੀਰ ਨੇ ਕਿ ਇਹ ਰਾਜਨ, ਆਪ ਤੇ ਇਸ ਦੇਸ਼ ਦੇ ਰਾਜੇ ਹੋ, ਆਓ ਚੱਲੀਏ, ਆਪਾਂ ਮਹਿਲਾਂ ਦੇ ਵਿੱਚ ਜਾ ਕਰਕੇ ਰਹਿਣਾ ਕਰੀਏ। ਪਰ ਸਾਧ ਸੰਗਤ ਜੀਓ, ਉਸ ਰਾਜੇ ਦੇ ਤਾਈਂ ਜਿਹੜਾ ਉੱਥੇ ਚੰਮ ਪਿਆ ਹੋਇਆ ਸੀ, ਉਸ ਦੀ ਬਦਬੋ ਚੜ੍ਹ ਜਾਣਾ ਕੀਤੀ, ਉਸ ਦੀ ਦੁਰਗੰਧੀ ਉਸਦੇ ਦਿਮਾਗ ਨੂੰ ਚੜ੍ਹ ਜਾਣਾ ਕੀਤੀ, ਜਿਸ ਕਰਕੇ ਉਹ ਰਾਜਾ ਕਹਿਣ ਲੱਗਾ, ਮੈਂ ਤੇ ਚੰਮਿਆਰ ਹਾਂ, ਮੈਂ ਤੇ ਚੰਮ ਹਾਂ, ਇਹ ਜਿਹੜੀ ਛੰਨ ਹੈ ਮੇਰੀ ਰਹਿਣ ਵਾਲੀ ਜਗ੍ਹਾ ਹੈ, ਮੈਂ ਕੋਈ ਰਾਜਾ ਨਹੀਂ ਹਾਂ। ਉਸ ਵੇਲੇ ਵਜ਼ੀਰ ਨੇ ਸਮਝ ਜਾਣਾ ਕੀਤਾ ਕਿ ਰਾਜੇ ਦਾ ਕੋਈ ਕਸੂਰ ਨਹੀਂ ਹੈ, ਇਹ ਰਾਜਾ ਇਸ ਪਸ਼ੂਆਂ ਦੇ ਚੰਮ ਵਾਲੀ ਛੰਨ ਦੇ ਵਿੱਚ ਪਿਆ ਹੈ, ਜਿਸ ਕਰਕੇ ਉਸ ਦੀ ਬਦਬੋ ਕਰਕੇ ਇਸ ਦੀ ਐਸੀ ਹਾਲਤ ਹੋ ਗਈ ਹੈ। ਉਸ ਵਜ਼ੀਰ ਨੇ ਇੱਕ ਬਹੁਤ ਜੋ ਵੱਡਾ ਹਕੀਮ ਹੈ, ਡਾਕਟਰ ਹੈ, ਉਸਨੂੰ ਆਪਣੇ ਪਾਸ ਸੱਦਿਆ ਹੈ
ਤੇ ਸੱਦ ਕਰਕੇ ਰਾਜੇ ਨੂੰ ਸਹੀ ਕਰਨ ਵਾਸਤੇ ਕਿਹਾ ਹੈ। ਅਤੇ ਉਸ ਵੇਲੇ ਉਸ ਵੈਦ ਨੇ ਕੀ ਕੀਤਾ, ਛੰਨ ਦੇ ਵਿੱਚੋਂ ਸਾਰਾ ਹੀ ਉਸ ਕੁੱਲੀ ਉਸ ਝੁੱਗੀ ਦੇ ਵਿੱਚ ਪਸ਼ੂਆਂ ਦਾ ਮਰ ਜਿਹੜਾ ਮਾਸ ਪਿਆ ਹੋਇਆ ਸੀ, ਚੰਮ ਪਿਆ ਹੋਇਆ ਸੀ, ਉਹ ਸਾਰਾ ਹੀ ਪਰੇ ਕਰਾ ਦੇਣਾ ਕੀਤਾ ਹੈ, ਚੁਕਾ ਦਿੱਤਾ ਹੈ। ਅਤੇ ਉਸ ਛੰਨ ਦੇ ਵਿੱਚ ਜੋ ਅਤਰ ਫਲੇਲ ਚੰਦਨ ਇਤਿਆਦਿਕ ਜੋ ਸੁੰਦਰ ਸੁਗੰਧੀਆਂ ਹਨ ਉਹਨਾਂ ਨੂੰ ਛਿੜਕਾਉਣਾ ਕੀਤਾ ਹੈ। ਜਿਸ ਵੇਲੇ ਉਹਨਾਂ ਸੁੰਦਰ ਸੁਗੰਧੀਆਂ ਦਾ ਅਸਰ ਰਾਜੇ ਦੇ ਦਿਮਾਗ ਤੱਕ ਪਹੁੰਚਿਆ ਹੈ ਅਤੇ ਉਹ ਪਹਿਲਾਂ ਦੇ ਵਾਂਗ ਹੋ ਗਿਆ ਹੈ, ਉਸ ਨੂੰ ਸੋਝੀ ਆ ਗਈ ਹੈ ਕਿ ਮੈਂ ਰਾਜਾ ਹਾਂ, ਮੈਂ ਤਾਂ ਇਸ ਦੇਸ਼ ਦਾ ਮਾਲਕ ਹਾਂ, ਇਹ ਮੇਰੀ ਪਰਜਾ ਹੈ, ਇਹ ਮੇਰੇ ਸਿਪਾਹੀ ਹਨ, ਫੌਜ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਤਾਂ ਇੱਕ ਦੁਨਿਆਵੀ ਜਿਹੜਾ ਅਲੰਕਾਰ ਖਿੱਚਣਾ ਕੀਤਾ ਹੈ। ਇਸ ਦਾ ਦਾਤ ਦ੍ਰਿਸ਼ਟਾਂਤ ਕੀ ਹੈ ਕਿ ਇਹ ਜੋ ਦੁਨੀਆ ਹੈ ਇੱਕ ਜੰਗਲ ਦੇ ਵਾਂਗ ਹੈ। ਇਸ ਦੁਨੀਆ ਰੂਪ ਜੰਗਲ ਦੇ ਵਿੱਚ ਇਹ ਜਿਹੜਾ ਜੀਵ ਹੈ, ਜੋ ਮਨੁੱਖ ਹੈ, ਇਹ ਰਾਜੇ ਦੇ ਵਾਂਗ ਆਇਆ ਹੋਇਆ ਹੈ। ਪਰ ਇਸ ਜੀਵ ਰੂਪੀ ਰਾਜੇ ਨੇ ਆਪਣੇ ਆਉਣ ਦਾ ਜਿਹੜਾ ਨਿੱਜੀ ਪ੍ਰਯੋਜਨ ਸੀ, ਮਕਸਦ ਸੀ, ਉਸ ਨੂੰ ਸਮਝਣਾ ਨਾ ਕੀਤਾ। ਮਨੁੱਖ ਦਾ ਆਉਣ ਦਾ ਪ੍ਰਯੋਜਨ ਕੀ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭੱਜ ਕੇਵਲ ਨਾਮ। ਮਨੁੱਖ ਦਾ ਆਉਣ ਦਾ ਅਤੇ ਨਿੱਜੀ ਪ੍ਰਯੋਜਨ ਮਕਸਦ ਇਹ ਸੀ, ਪਰ ਇਹ ਜੀਵ ਰੂਪੀ ਰਾਜਾ ਇਸ ਸੰਸਾਰ ਰੂਪੀ ਜੰਗਲ ਦੇ ਵਿੱਚ ਭਟਕ ਗਿਆ, ਮਾਇਆ ਤੱਕ, ਪਦਾਰਥਾਂ ਤੱਕ, ਆਪਣੇ ਪਰਿਵਾਰ ਤੱਕ ਸੀਮਤ ਰਹਿ ਗਿਆ। ਆਪਣੀ ਪਦਵੀ ਦਾ, ਆਪਣੇ ਧੀਆਂ ਪੁੱਤਰਾਂ ਦਾ, ਆਪਣੇ ਸਰੀਰ ਦਾ ਹੰਕਾਰ ਕਰ ਬੈਠਾ, ਮਾਇਆ ਦੇ ਵਿੱਚ ਫਸ ਗਿਆ, ਜਿਸ ਕਰਕੇ ਆਪਣੇ ਆਪ ਨੂੰ ਸਰੀਰ ਸਮਝ ਬੈਠਾ, ਧੀਆਂ ਪੁੱਤਰਾਂ ਨੂੰ, ਧਨ ਦੌਲਤ ਨੂੰ, ਮਾਇਆ ਨੂੰ ਹੀ ਸਭ ਕੁਝ ਸਮਝ ਬੈਠਾ ਕਿ ਧੀਆਂ ਪੁੱਤਰ ਪਰਿਵਾਰ ਹੀ ਮੇਰਾ ਸਭ ਕੁਝ ਹੈ। ਪਰ ਜਿਸ ਵੇਲੇ ਇਸ ਜੀਵ ਦੇ ਤਾਈਂ ਮਹਾਤਮਾ ਰੂਪ ਵਜ਼ੀਰ ਆਣ ਕਰ ਕਰਕੇ ਮਿਲੇ, ਜਿਸ ਵੇਲੇ ਮਹਾਤਮਾ ਰੂਪੀ ਵਜ਼ੀਰ ਇਸ ਦੇ ਤਾਈਂ ਮਿਲੇ, ਅਤੇ ਉਸ ਵੇਲੇ ਮਹਾਤਮਾ ਰੂਪੀ ਵਜ਼ੀਰ ਨੇ ਸਤਿਗੁਰੂ ਰੂਪੀ ਵੈਦ ਦੇ ਨਾਲ ਮਿਲਾ ਦੇਣਾ ਕੀਤਾ, ਅਤੇ ਜਿਸ ਵੇਲੇ ਸਾਧ ਸੰਗਤ ਜੀ ਉਹ ਸਤਿਗੁਰੂ ਰੂਪੀ ਵੈਦ ਦੇ ਨਾਲ ਇਹ ਜੀਵ ਰੂਪੀ ਰਾਜਾ ਮਿਲਿਆ, ਅਤੇ ਸਤਿਗੁਰੂ ਰੂਪੀ ਵੈਦ ਨੇ ਕੀ ਕੀਤਾ, ਸਤਿਗੁਰ ਮਹਾਰਾਜ ਜੀ ਨੇ ਇਹ ਕਿਰਪਾ ਕੀਤੀ ਕਿ ਹਰ ਨਾਮ ਔਖਦ ਗੁਰਨਾਮ ਦੀਨੋ ਕਰਨ ਕਾਰਨ ਯੋਗ, ਜੋ ਨਾਮ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ, ਐਸਾ ਨਾਮ ਰੂਪੀ ਜਿਹੜੀ ਦਵਾਈ ਸੀ, ਔਖਦੀ ਸੀ, ਉਹ ਇਸ ਜੀਵ ਰੂਪੀ ਰਾਜੇ ਦੇ ਤਾਈਂ ਦੇਣਾ ਕੀਤੀ। ਜਿਸ ਨਾਮ ਰੂਪੀ ਔਖਦੀ ਨੂੰ ਖਾ ਕਰਕੇ, ਦਵਾਈ ਨੂੰ ਲੈ ਕਰਕੇ ਜੀਵ ਰੂਪੀ ਰਾਜੇ ਨੂੰ ਇਹ ਸੋਝੀ ਆ ਜਾਣਾ ਕੀਤੀ ਕਿ ਮੈਂ ਤਾਂ ਇਸ ਦੁਨੀਆ ਦੇ ਵਿੱਚ ਨਾਮ ਜਪਣ ਦੇ ਵਾਸਤੇ ਆਇਆ ਸਾਂ, ਆਪਣੇ ਜੀਵਨ ਨੂੰ ਸਫਲ ਕਰਨ ਦੇ ਵਾਸਤੇ ਆਇਆ ਸਾਂ, ਮੈਂ ਤਾਂ ਪਹਿਲਾਂ ਐਵੇਂ ਦੁਨੀਆ ਦੇ ਵਿੱਚ ਭਟਕ ਕਰਕੇ ਆਪਣਾ ਸਮਾਂ ਗਵਾ ਲਿਆ ਹੈ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਉਹ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ, ਜਿਹੜੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਕਲਗੀਧਰ ਪਾਤਸ਼ਾਹ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸੰਪੂਰਨ ਵੈਦ ਹਨ, ਜਿਨ੍ਹਾਂ ਨੇ ਸਾਨੂੰ ਖੰਡੇ ਬਾਟੇ ਦੇ ਅੰਮ੍ਰਿਤ ਰੂਪੀ ਜੋ ਔਖਦੀ ਹੈ ਦੇਣਾ ਕੀਤੀ ਹੈ। ਜਿਸ ਖੰਡੇ ਬਾਟੇ ਦੇ ਅੰਮ੍ਰਿਤ ਰੂਪੀ ਔਖਦੀ ਨੂੰ ਛੱਕ ਕਰਕੇ ਜੋ ਲੋਕ ਹਨ ਉਹ ਮੁਕਤੀ ਨੂੰ ਪ੍ਰਾਪਤ ਕਰ ਲੈਂਦੇ ਨੇ, ਜੰਮਣ ਮਰਨ ਦੇ ਰੋਗ ਤੋਂ ਨਿਰਵਿਰਤ ਹੋ ਜਾਂਦੇ ਨੇ। ਐਸੀ ਦਵਾਈ ਸਤਿਗੁਰੂ ਮਹਾਰਾਜ ਜੀ ਨੇ ਦੇਣਾ ਕੀਤੀ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ, ਨਾਮ ਰੂਪੀ ਦਵਾਈ ਦੇ ਕਰਕੇ ਜਮਾਂ ਦੀ ਫਾਹੀ ਕੱਟ ਦੇਣਾ ਕਰਦੇ ਨੇ, ਐਸੇ ਸਤਿਗੁਰੂ ਜੀ ਵੈਦ ਹਨ। ਸੋ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਹਨ, ਅਹੰ ਬੁੱਧ ਬਹੁ ਸਗਨ ਮਾਇਆ ਮਹਾਂ ਦੀਰਘ ਰੋਗ, ਇਸ ਦੁਨੀਆਂ ਦੇ ਵਿੱਚ ਦੁਨੀਆਂ ਦੇ ਲੋਕਾਂ ਨੂੰ ਬਹੁਤ ਵੱਡਾ ਰੋਗ ਲੱਗਾ ਹੋਇਆ ਹੈ, ਇੱਕ ਹੰਕਾਰ ਦਾ ਰੋਗ ਲੱਗਾ ਹੋਇਆ ਹੈ ਅਤੇ ਇੱਕ ਮਾਇਆ ਦਾ ਰੋਗ ਲੱਗਾ ਹੋਇਆ ਹੈ।
ਪਰ ਐਸੇ ਰੋਗ ਦੀ ਨਿਰਵਿਰਤੀ ਵਾਸਤੇ ਸਤਿਗੁਰੂ ਮਹਾਰਾਜ ਜੀ ਨੇ ਪਰਉਪਕਾਰ ਵੀ ਕੀਤਾ ਹੈ। ਹਰ ਨਾਮ ਔਖਦ ਗੁਰਨਾਮ ਦਿਨੋ ਕਰਨ ਕਾਰਨ ਯੋਗ, ਜੋ ਵਾਹਿਗੁਰੂ ਨਾਮ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ, ਐਸੇ ਵਾਹਿਗੁਰੂ ਨਾਮ ਰੂਪੀ ਜਿਹੜੀ ਦਵਾਈ ਹੈ ਉਹ ਸਾਡੇ ਤਾਈਂ ਬਖਸ਼ਣਾ ਕੀਤੀ ਹੈ। ਮਨ ਤਨ ਬਾਛੀਐ ਜਨ ਤੂਰ, ਇਸ ਕਰਕੇ ਤਾਂ ਸਾਧ ਸੰਗਤ ਜੀ ਉਹ ਭਗਤ ਕਬੀਰ ਸਾਹਿਬ ਜੀ ਨੇ ਸਾਨੂੰ ਵਾਰ ਵਾਰ ਸਮਝਾਇਆ ਹੈ ਕਿ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਨੇ, ਭਾਈ ਗੁਰ ਸੇਵਾ ਅਤੇ ਭਗਤ ਕਮਾਈ, ਤਾਬਿਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਪਜ ਹਰ ਕੀ ਸੇਵ, ਭਜਹੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ, ਆਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਈ। ਐ ਜੀਵ, ਜੇ ਹੁਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਦਾ ਨਾਮ ਨਹੀਂ ਜਪੇਗਾ, ਫਿਰ ਜਿਸ ਵੇਲੇ ਅੰਤਲਾ ਸਮਾਂ ਆ ਗਿਆ ਉਸ ਵੇਲੇ ਤੇਰੇ ਪਾਸੋਂ ਨਾਮ ਨਹੀਂ ਜਪਿਆ ਜਾਣਾ। ਸਾਧ ਸੰਗਤ ਜੀਓ, ਗੁਰੂ ਅਤੇ ਗੁਰੂ ਦੇ ਸਿੱਖ ਦਾ ਬਹੁਤ ਵੱਡਾ ਰਿਸ਼ਤਾ ਹੈ। ਸਤਿਗੁਰੂ ਮਹਾਰਾਜ ਜੀ ਗੁਰਸਿੱਖ ਦੇ ਉੱਪਰ ਇਹ ਪਰਉਪਕਾਰ ਕਰਦੇ ਨੇ ਕਿ ਗੁਰੂ ਸਿੱਖ ਦੇ ਜੀਵਨ ਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਦੂਰ ਕਰਕੇ, ਗਿਆਨ ਦਾ ਪ੍ਰਕਾਸ਼ ਕਰਾ ਕਰਕੇ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾ ਦਿੰਦੇ ਹਨ। ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਜੀ ਨੇ, ਦਸ ਗੁਰੂ ਸਾਹਿਬਾਨਾਂ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਡੇ ਉੱਪਰ ਮਹਾਨ ਪਰਉਪਕਾਰ ਕਰ ਦਿੱਤਾ ਹੈ, ਮਹਾਨ ਜੋ ਰਹਿਮਤ ਕਰ ਦੇਣਾ ਕੀਤੀ ਹੈ। ਹੁਣ ਇਹ ਸਾਡੇ ਹੱਥ ਦੇ ਵਿੱਚ ਹੈ ਕਿ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ, ਗੁਰਬਾਣੀ ਪੜ੍ਹ ਕਰਕੇ, ਨਾਮ ਜਪ ਕਰਕੇ, ਸੰਗਤ ਕਰਕੇ ਆਪਣਾ ਜੀਵਨ ਸਫਲ ਕਰਨਾ ਹੈ ਜਾਂ ਨਹੀਂ। ਪਰ ਸਤਿਗੁਰੂ ਜੀ ਨੇ ਆਪਣਾ ਜਿਹੜਾ ਕਰਤੱਵ ਸੀ ਉਸ ਨੂੰ ਨਿਭਾ ਦੇਣਾ ਕੀਤਾ ਹੈ। ਸਤਿਗੁਰੂ ਮਹਾਰਾਜ ਜੀ ਨੇ ਗੁਰਬਾਣੀ ਨਾਮ ਸੰਗਤ ਸਾਡੇ ਤਾਈਂ ਦੇ ਦੇਣਾ ਕੀਤੀ ਹੈ। ਜੋ ਵੀ ਭਾਈ ਨਾਮ ਰੂਪੀ ਔਖਦੀ ਨੂੰ ਛਕੇ ਦਾ ਧਾਰਨ ਕਰੇਗਾ, ਉਸ ਦਾ ਜੰਮਣ ਮਰਨ ਦਾ ਰੋਗ ਜਿਹੜਾ ਦੂਰ ਹੋ ਜਾਣਾ ਕਰੇਗਾ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਨ ਤਨ ਬਾਛੀਐ ਜਨ ਧੂਰ, ਭਾਈ ਮਨ ਕਰਕੇ ਸਰੀਰ ਕਰਕੇ ਜਿਹੜੇ ਪ੍ਰਭੂ ਵਾਹਿਗੁਰੂ ਪਰਮੇਸ਼ਰ ਦੇ ਸੇਵਕ ਹਨ, ਉਹਨਾਂ ਸੇਵਕਾਂ ਦੀ, ਭਗਤਾਂ ਦੀ, ਮਹਾਂਪੁਰਸ਼ਾਂ ਦੀ ਜਿਹੜੀ ਚਰਨ ਧੂੜੀ ਹੈ ਉਸ ਨੂੰ ਬਾਛੀਐ ਨਾਮ ਚਾਹੁਣਾ ਚਾਹੀਦਾ ਹੈ, ਉਸ ਦੀ ਸਤਿਗੁਰੂ ਮਹਾਰਾਜ ਜੀ ਦੇ ਪਾਸੋਂ ਮੰਗ ਮੰਗਣੀ ਚਾਹੀਦੀ ਹੈ। ਕੋਟ ਜਨਮ ਕੇ ਲਹਿ ਪਾਤਕ, ਕਿਉਂਕਿ ਸਾਧ ਸੰਗਤ ਜੀਓ, ਸਾਧੂ ਜਨਾਂ ਦੀ ਗੁਰਸਿੱਖਾਂ ਦੀ ਧੂੜ ਪ੍ਰਾਪਤ ਕਰਕੇ ਤਾਂ ਜਨਮਾਂ ਜਨਮਾਤਰਾਂ ਦੇ ਜਿਹੜੇ ਪਾਪ ਹਨ ਉਹਨਾਂ ਦੀ ਨਿਰਵਿਰਤੀ ਹੋ ਜਾਣਾ ਕਰਦੀ ਹੈ, ਖਤਮ ਹੋ ਜਾਂਦੀ ਨੇ। ਕਿਉਂਕਿ ਸਾਧ ਸੰਗਤ ਜੀਓ, ਇਸ ਦੁਨੀਆ ਦੇ ਵਿੱਚ ਹਿੰਦੂ ਧਰਮ ਦੇ ਵਿੱਚ 68 ਤੀਰਥ ਮੰਨੇ ਗਏ ਹਨ। ਉਹ 68 ਤੀਰਥਾਂ 'ਤੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਪਵਿੱਤਰ ਮੰਨਦੇ ਹਨ ਕਿ ਸਾਡੇ ਪਾਪ ਲੱਥ ਗਏ ਨੇ ਅਤੇ ਅਸੀਂ ਪਵਿੱਤਰ ਹੋ ਗਏ ਹਾਂ। ਪਰ ਐਸੇ ਜਿਹੜੇ 68 ਤੀਰਥ ਹਨ, ਇਹ ਸਾਰੇ ਹੀ ਤੀਰਥ ਸਾਧੂ ਮਹਾਤਮਾ ਗੁਰਸਿੱਖਾਂ ਦੀ ਚਰਨ ਧੂੜੀ ਨੂੰ ਲੋਚਦੇ ਹਨ। ਗੁਰਬਾਣੀ ਦਾ ਫੁਰਮਾਨ ਹੈ, ਗੰਗਾ ਜਮਨਾ ਗੋਦਾਵਰੀ ਸੁਰਸਤੀ ਅਤੇ ਉੱਦਮ ਕਰਹਿ ਧੂਰ ਸਾਧੂ ਕੀ ਤਾਈ, ਕਿਲਵਖ ਮੈਲ ਭਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਜਿਹੜੇ ਵੱਡੇ ਵੱਡੇ ਤੀਰਥ ਹਨ, ਗੰਗਾ ਜਮਨਾ ਗੋਦਾਵਰੀ ਸੁਰਸਤੀ ਇਤਿਆਦਿਕ, ਇਹ ਸਾਰੇ ਹੀ ਸਾਧੂ ਮਹਾਤਮਾ ਦੀ ਚਰਨ ਧੂੜੀ ਨੂੰ ਲੋਚਦੇ ਹਨ, ਬੇਨਤੀਆਂ ਕਰਦੇ ਹਨ ਕਿ ਸਾਧੂ ਮਹਾਤਮਾ ਜਨਾਂ ਦੀ ਜਿਹੜੀ ਚਰਨ ਧੂੜੀ ਹੈ ਉਸ ਨੂੰ ਪ੍ਰਾਪਤ ਕਰਕੇ ਸਾਡੇ ਜਿਹੜੇ ਪਾਪ ਹਨ ਉਹ ਨਿਰਵਿਰਤ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਇਸ ਕਰਕੇ ਸਾਧ ਸੰਗਤ ਜੀਓ, ਕੋਟ ਜਨਮ ਕੇ ਲਹਿ ਹੈ ਪਾਤਕ, ਪਾਤਕ ਨਾਮ ਹੁੰਦਾ ਪਾਪਾਂ ਦਾ, ਕਰੋੜਾਂ ਜਨਮਾਂ ਦੇ ਕੀਤੇ ਹੋਏ ਜਿਹੜੇ ਪਾਪ ਹਨ ਉਹ ਸਾਰੇ ਹੀ ਲਹਿ ਜਾਂਦੇ ਨੇ, ਖਤਮ ਹੋ ਜਾਂਦੇ ਨੇ ਸਾਧੂ ਮਹਾਤਮਾ ਦੀ ਚਰਨ ਧੂੜ ਨੂੰ ਪ੍ਰਾਪਤ ਕਰਕੇ। ਗੋਬਿੰਦ ਲੋਚਾ ਪੂਰਾ, ਇਸ ਕਰਕੇ ਬੇਨਤੀ ਕਰੀਏ ਕਿ ਇਹ ਗੋ ਪ੍ਰਿਥਵੀ ਦੀ
ਬਿੰਦ ਰੱਖਿਆ ਕਰਨ ਵਾਲੇ ਪ੍ਰਤਪਾਲਣਾ ਕਰਨ ਵਾਲੇ ਵਾਹਿਗੁਰੂ ਪਰਮੇਸ਼ਰ ਜੀ, ਕਿਰਪਾ ਕਰਕੇ ਸਾਡੀ ਜਿਹੜੀ ਲੋਚਾ ਹੈ, ਇੱਛਾ ਹੈ, ਉਹ ਪੂਰੀ ਕਰ ਦੇਣਾ ਕਰੋ। ਕਿਹੜੀ ਸਾਡੀ ਇੱਛਾ ਹੈ? ਅੰਤਰਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁੱਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਐਸੀ ਜਿਹੜੀ ਇੱਛਾ ਹੈ ਸਾਡੀ ਪੂਰਨ ਕਰ ਦੇਣਾ ਕਰੋ। ਸਾਧ ਸੰਗਤ ਜੀਓ, ਸਾਧੂ ਜਨਾਂ ਦੀ ਗੁਰਸਿੱਖਾਂ ਦੀ ਧੂੜ ਦਾ ਬਹੁਤ ਵੱਡਾ ਮਹੱਤਵ ਹੈ, ਇਸ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਸ਼ੰਕਾ ਨਹੀਂ ਹੈ। ਸਾਡੇ ਸਿੱਖ ਧਰਮ ਦੇ ਅੰਦਰ ਭਾਈ ਸੁਬੇਗ ਸਿੰਘ ਅਤੇ ਤਿੰਨਾਂ ਦੇ ਸਪੁੱਤਰ ਭਾਈ ਸਾਹਿਬਾਜ ਸਿੰਘ ਦੀ ਜੋ ਸਾਖੀ ਹੈ, ਉਸ ਦਾ ਜ਼ਿਕਰ ਮਿਲਦਾ ਹੈ ਕਿ ਗੁਰਸਿੱਖਾਂ ਦੀ, ਸਾਧੂ ਮਹਾਤਮਾ ਦੀ ਧੂੜ ਦੇ ਵਿੱਚ ਕਿਤਨੀ ਵੱਡੀ ਬਰਕਤ ਹੈ, ਕਿਤਨੀ ਵੱਡੀ ਸ਼ਕਤੀ ਹੈ। ਸਾਧ ਸੰਗਤ ਜੀ, ਉਹ ਭਾਈ ਸੁਬੇਗ ਸਿੰਘ ਜੀ ਅਤੇ ਤਿੰਨਾਂ ਦੇ ਸਪੁੱਤਰ ਭਾਈ ਸਾਹਿਬਾਜ ਸਿੰਘ ਜੀ ਮੁਗਲ ਰਾਜ ਦੇ ਅੰਤਲੇ ਸਮੇਂ ਹੋਏ ਹਨ। ਭਾਈ ਸਾਹਿਬਾਜ ਸਿੰਘ ਜੀ ਮੌਲਵੀਆਂ ਦੇ ਪਾਸੋਂ ਪੜ੍ਹਿਆ ਕਰਦੇ ਸਨ ਅਤੇ ਵਿਦਿਆ ਦੇ ਵਿੱਚ ਬਹੁਤ ਜ਼ਿਆਦਾ ਚਤੁਰ ਸਨ, ਨਿਪੁੰਨ ਸਨ। ਉਹਨਾਂ ਦੇ ਅੱਗੇ ਵਿਦਿਆ ਦੇ ਵਿੱਚ ਕੋਈ ਵੀ ਜਿੱਤ ਨਹੀਂ ਸੀ ਪ੍ਰਾਪਤ ਕਰ ਸਕਦਾ, ਸਾਰਿਆਂ ਨੂੰ ਨਿਰੁੱਤਰ ਕਰ ਦਿੰਦੇ ਸਨ। ਜਿਸ ਵੇਲੇ ਜ਼ਕਰੀਆ ਖਾਨ ਨੇ, ਮੁਗਲ ਬਾਦਸ਼ਾਹ ਨੇ ਵੇਖਿਆ ਕਿ ਸਿੱਖਾਂ ਦੇ ਅੰਦਰ ਛੋਟੀ ਉਮਰ ਦੇ ਵਿੱਚ ਇਤਨਾ ਵੱਡਾ ਵਿਦਵਾਨ, ਜਿਸ ਦੇ ਅੱਗੇ ਕੋਈ ਵੀ ਠਹਿਰ ਨਹੀਂ ਸਕਦਾ, ਅੜ ਨਹੀਂ ਸਕਦਾ, ਸਾਰੇ ਨਿਰੁੱਤਰ ਹੋ ਜਾਂਦੇ ਨੇ, ਇਸ ਨੂੰ ਆਪਣੇ ਇਸਲਾਮ ਧਰਮ ਦੇ ਵਿੱਚ ਲਿਆਉਣਾ ਚਾਹੀਦਾ ਹੈ, ਇਸਲਾਮ ਧਰਮ ਦਾ ਵਾਧਾ ਹੋਣਾ ਕਰੇਗਾ। ਅਤੇ ਭਾਈ ਸੁਬੇਗ ਸਿੰਘ ਜੀ ਮੁਗਲ ਬਾਦਸ਼ਾਹ ਦੇ ਕੋਲ ਰਹਿ ਕਰਕੇ ਹੀ ਨੌਕਰੀ ਕਰਿਆ ਕਰਦੇ ਸਨ। ਅਤੇ ਮੁਗਲ ਬਾਦਸ਼ਾਹ ਕਹਿਣ ਲੱਗਾ ਕਿ ਸੁਬੇਗ ਸਿੰਘ, ਕਿ ਜੋ ਤੇਰਾ ਸਪੁੱਤਰ ਹੈ ਅਤੇ ਤੂੰ ਸਾਡੇ ਇਸਲਾਮ ਧਰਮ ਦੇ ਵਿੱਚ ਆ ਜਾਣਾ ਕਰੋ, ਤੁਹਾਡੇ ਤਾਂ ਹੀ ਉੱਚਾ ਅਹੁਦਾ ਦਿੱਤਾ ਜਾਵੇਗਾ, ਬੜਾ ਮਾਣ ਸਤਿਕਾਰ ਦਿੱਤਾ ਜਾਵੇਗਾ, ਮੈਂ ਆਪਣੀ ਲੜਕੀ ਦਾ ਜੋ ਨਿਕਾਹ ਹੈ ਉਹ ਤੇਰੇ ਸਪੁੱਤਰ ਸਾਹਿਬਾਜ ਸਿੰਘ ਦੇ ਨਾਲ ਕਰ ਦੇਵਾਂਗਾ, ਤੁਸੀਂ ਸਾਡੇ ਇਸਲਾਮ ਧਰਮ ਦੇ ਵਿੱਚ ਆ ਜਾਣਾ ਕਰੋ। ਪਰ ਉਸ ਵੇਲੇ ਸਾਧ ਸੰਗਤ ਜੀਓ, ਮਹਾਨ ਧਨ ਹਨ ਗੁਰੂ ਕੇ ਸਿੰਘ, ਜਿਨ੍ਹਾਂ ਨੇ ਕਿਸੇ ਵੀ ਅਹੁਦੇ ਦਾ, ਧਨ ਦੌਲਤ ਮਾਇਆ ਪਦਾਰਥ ਦਾ, ਆਪਣੇ ਸਰੀਰ ਦਾ, ਆਪਣੇ ਪਰਿਵਾਰ ਦਾ ਕੋਈ ਲਾਲਚ ਨਹੀਂ ਕੀਤਾ, ਉਸ ਦੇ ਦਿੱਤੇ ਐਸ਼ੋ ਆਰਾਮ ਨੂੰ, ਸੁੱਖ ਸਹੂਲਤਾਂ ਨੂੰ ਠੋਕਰ ਮਾਰ ਦੇਣਾ ਕੀਤੀ ਹੈ, ਅਤੇ ਨਾ ਕਰ ਦੇਣਾ ਕੀਤੀ ਹੈ ਕਿ ਸਾਡਾ ਸਰੀਰ ਭਾਵੇਂ ਚੱਲਿਆ ਜਾਵੇ, ਸਾਡਾ ਬੰਦ ਕੱਟਿਆ ਜਾਵੇ, ਪਰ ਅਸੀਂ ਇਸਲਾਮ ਧਰਮ ਨੂੰ ਕਬੂਲ ਨਹੀਂ ਕਰਾਂਗੇ। ਉਸ ਵੇਲੇ ਭਾਈ ਸੁਬੇਗ ਸਿੰਘ ਅਤੇ ਤਿੰਨਾਂ ਦੇ ਸਪੁੱਤਰ ਨੂੰ ਹਵਾਲਾਤ ਦੇ ਵਿੱਚ ਬੰਦ ਕਰ ਦੇਣਾ ਕੀਤਾ ਹੈ ਅਤੇ ਦੋਨਾਂ ਦੇ ਤਾਈਂ ਕਿਹਾ ਹੈ ਕਿ ਤੁਸੀਂ ਇਸਲਾਮ ਧਰਮ ਦੇ ਵਿੱਚ ਆ ਜਾਣਾ ਕਰੋ। ਬੜੀ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਭਾਈ ਸੁਬੇਗ ਸਿੰਘ ਕਿਸੇ ਪ੍ਰਕਾਰ ਵੀ ਮੰਨੇ ਨਹੀਂ ਹਨ। ਪਰ ਜਿਸ ਵੇਲੇ ਤਿੰਨਾਂ ਦੇ ਸਪੁੱਤਰ ਭਾਈ ਸਾਹਿਬਾਜ ਸਿੰਘ ਨੂੰ ਕਿਹਾ ਹੈ ਬਹੁਤੇ ਤਸੀਹੇ ਦੇਣ ਤੋਂ ਬਾਅਦ ਕਿ ਤੂੰ ਇਸਲਾਮ ਧਰਮ ਦੇ ਵਿੱਚ ਆ ਜਾਣਾ ਕਰ, ਤੇਰੇ ਤਾਂ ਹੀ ਬਹੁਤ ਸੁੱਖ ਦਿੱਤੇ ਜਾਣਗੇ, ਅਤੇ ਭਾਈ ਸਾਹਿਬਾਜ ਸਿੰਘ ਜੀ ਚੁੱਪ ਕਰ ਗਏ ਨੇ, ਕੋਈ ਵੀ ਉੱਤਰ ਨਹੀਂ ਦੇਣਾ ਕੀਤਾ। ਉਹਨਾਂ ਮੌਲਵੀਆਂ ਨੇ, ਉਹਨਾਂ ਮੁਗਲਾਂ ਨੇ ਸੋਚਿਆ ਕਿ ਸ਼ਾਇਦ ਇਹ ਸਾਡੇ ਧਰਮ ਦੇ ਵਿੱਚ ਆ ਜਾਣਾ ਕਰੇਗਾ। ਉਸ ਵੇਲੇ ਉਹਨਾਂ ਜਾ ਕਰਕੇ ਭਾਈ ਸੁਬੇਗ ਸਿੰਘ ਨੂੰ ਕਿਹਾ ਕਿ ਇਹ ਸੁਬੇਗ ਸਿੰਘ, ਤੂੰ ਤਾਂ ਐਵੇਂ ਅੜਿਆ ਹੋਇਆ ਹੈ, ਜੋ ਤੇਰਾ ਸਪੁੱਤਰ ਸਾਹਿਬਾਜ ਸਿੰਘ ਹੈ ਉਹ ਇਸਲਾਮ ਧਰਮ ਦੇ ਵਿੱਚ ਆਉਣ ਵਾਸਤੇ ਮੰਨ ਜਾਣਾ ਕੀਤਾ ਹੈ। ਉਸ ਵੇਲੇ ਭਾਈ ਸੁਬੇਗ ਸਿੰਘ ਨੇ ਕਿਹਾ ਉਹਨਾਂ ਦੇ ਤਾਈਂ ਕਿ ਤੁਸੀਂ ਝੂਠ ਬੋਲ ਰਹੇ ਹੋ, ਮੇਰਾ ਸਪੁੱਤਰ ਇਸਲਾਮ ਧਰਮ ਨੂੰ ਕਦੇ ਧਾਰਨ ਨਹੀਂ ਕਰ ਸਕਦਾ। ਉਸ ਵੇਲੇ ਭਾਈ ਸੁਬੇਗ ਸਿੰਘ ਜੀ ਆਪਣੇ ਸਪੁੱਤਰ ਨੂੰ ਜਾ ਕਰਕੇ ਮਿਲੇ ਹਨ ਅਤੇ ਕੀ ਵੇਖਦੇ ਹਨ ਕਿ ਉਹਨਾਂ ਦੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਇੱਕ ਵਾਰ ਉਹਨਾਂ ਨੇ ਜ਼ਰੂਰ ਮੁਸਲਮਾਨ ਧਰਮ ਦੇ ਵਿੱਚ ਆਉਣਾ ਹੈ।
ਭਾਈ ਸੁਬੇਗ ਸਿੰਘ ਨੇ ਆਪਣੇ ਪੁੱਤਰ ਦਾ ਸਿਰ ਦਾ ਜਿਹੜਾ ਮੱਥੇ ਦਾ ਲੇਖ ਸੀ ਉਸ ਨੂੰ ਪੜ੍ਹ ਲਿਆ ਹੈ ਅਤੇ ਉਸ ਵੇਲੇ ਸਾਧ ਸੰਗਤ ਜੀਓ ਹੱਥਾਂ ਦੇ ਵਿੱਚ ਵੀ ਬੇੜੀਆਂ ਸਨ ਪੈਰਾਂ ਦੇ ਵਿੱਚ ਵੀ ਬੇੜੀਆਂ ਸਨ ਅਤੇ ਉਸ ਵੇਲੇ ਭਾਈ ਸੁਬੇਗ ਸਿੰਘ ਨੇ ਕੀ ਕੀਤਾ ਹੈ ਕਿ ਆਪਣੇ ਪੁੱਤਰ ਦੇ ਮੱਥੇ ਦੇ ਵਿੱਚ ਜਿਹੜਾ ਆਪਣਾ ਪੈਰ ਹੈ ਉਸਨੂੰ ਚੱਕ ਕਰਕੇ ਮਾਰਨਾ ਕੀਤਾ ਹੈ ਆਪਣੇ ਪੈਰ ਦੀ ਜਿਹੜੀ ਧੂੜ ਹੈ ਆਪਣੇ ਪੁੱਤਰ ਦੇ ਸਿਰ ਦੇ ਉੱਪਰ ਲਾ ਦੇਣਾ ਕੀਤੀ ਹੈ ਅਤੇ ਉਹ ਜਿਹੜਾ ਮਾੜਾ ਕਰਮ ਲਿਖਿਆ ਹੋਇਆ ਸੀ ਮੁਸਲਮਾਨ ਬਣਨ ਵਾਲਾ ਉਸ ਨੂੰ ਮੇਟ ਦੇਣਾ ਕੀਤਾ ਹੈ ਫਿਰ ਭਾਈ ਸੁਬੇਗ ਸਿੰਘ ਜੀ ਕਹਿਣ ਲੱਗੇ ਕਿ ਹੁਣ ਭਾਵੇਂ ਤੁਸੀਂ ਜਿਤਨਾ ਮਰਜ਼ੀ ਜ਼ੋਰ ਲਗਾ ਲੈਣਾ ਕਰੋ ਜੋ ਮੇਰਾ ਸਪੁੱਤਰ ਹੈ ਉਸ ਇਸਲਾਮ ਧਰਮ ਨੂੰ ਕਬੂਲ ਨਹੀਂ ਕਰੇਗਾ ਉਸ ਵੇਲੇ ਉਹਨਾਂ ਨੇ ਬਹੁਤ ਮਨਾਉਣ ਦਾ ਯਤਨ ਕੀਤਾ ਭਾਈ ਸੁਬੇਗ ਸਿੰਘ ਤਿੰਨਾਂ ਦੇ ਸਪੁੱਤਰ ਭਾਈ ਸਾਹਿਬ ਬਾਜ ਸਿੰਘ ਦੀ ਚਰਖੜੀਆਂ 'ਤੇ ਚੜੇ ਗਏ ਤੁੰਬਾ ਤੁੰਬਾ ਕਰਕੇ ਸ਼ਹੀਦੀ ਪ੍ਰਾਪਤ ਕਰ ਲਈ ਪਰ ਇਸਲਾਮ ਧਰਮ ਨੂੰ ਕਬੂਲ ਨਾ ਕੀਤਾ ਇਹ ਹੈ ਸਾਧ ਸੰਗਤ ਜੀ ਉਹ ਗੁਰਸਿੱਖਾਂ ਦੀ ਸਾਧੂ ਪੁਰਸ਼ਾਂ ਦੀ ਧੂੜੀ ਦਾ ਮਹੱਤਵ ਇਸ ਕਰਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ ਮਨ ਤਨ ਬਾਂਛੀਐ ਜਨ ਧੂਰ ਮਨ ਕਰਕੇ ਸਰੀਰ ਕਰਕੇ ਸ਼ਰਧਾ ਭਾਵਨਾ ਨਾਲ ਸਤਿਗੁਰੂ ਜੀ ਦੇ ਪਾਸੋਂ ਸਾਧੂ ਮਹਾਤਮਾ ਦੀ ਚਰਨ ਧੂੜੀ ਨੂੰ ਮੰਗੀਏ ਸਤ ਸੰਗਤ ਨੂੰ ਮੰਗੀਏ ਕਿਉਂਕਿ ਕੋਟ ਜਨਮ ਕੇ ਲਹਿ ਹੈ ਪਾਤਕ ਕਰੋੜਾਂ ਜਨਮਾਂ ਦੇ ਕੀਤੇ ਹੋਏ ਜਿਹੜੇ ਪਾਪ ਹਨ ਉਹ ਸਾਧੂ ਮਹਾਤਮਾ ਦੀ ਸੰਗਤ ਦੇ ਵਿੱਚੋਂ ਪ੍ਰਾਪਤ ਹੋ ਜਾਣਾ ਕਰਦੇ ਨੇ ਇਸ ਕਰਕੇ ਹੀ ਬੇਨਤੀ ਕਰੀਏ ਗੋਬਿੰਦ ਲੋਚਾਪੁਰ ਇਹ ਵਾਹਿਗੁਰੂ ਪਰਮੇਸ਼ਰ ਦੀ ਸਾਡੀ ਇੱਛਾ ਪੂਰੀ ਕਰੋ ਕੀ ਇੱਛਾ ਪੂਰੀ ਕਰੋ ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ ਨਾਨਕ ਦਾਸ ਇਹ ਸੁੱਖ ਮੰਗੈ ਮੁਕ ਕਰ ਸੰਤਨ ਕੀ ਤੂਰੇ ਵਾਹਿਗੁਰੂ ਪਰਮੇਸ਼ਰ ਜੀ ਇਹ ਜਿਹੜੀ ਸਾਡੀ ਇੱਛਾ ਹੈ ਤੁਸੀਂ ਪੂਰੀ ਕਰ ਦੇਣਾ ਕਰੋ ਰਹਾਓ ਵਿਸ਼ਰਾਮ ਦੀ ਬਖਸ਼ਿਸ਼ ਕਰਦੇ ਹਨ ਆਦੰਤੇ ਮਧਿਆਸਾ ਕੁਕਰੀ ਵਿਕਰਾਲ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਨ ਕਰ ਰਹੇ ਹਨ ਕਿ ਜਿਹੜੀ ਜੀਵ ਦੇ ਤਾਈਂ ਆਸਾ ਰੂਪੀ ਕੁਕਰੀ ਲੱਗੀ ਹੋਈ ਹੈ ਵਿਕਰਾਲ ਨਾ ਭਿਆਨਕ ਇਹ ਭਿਆਨਕ ਆਸਾ ਰੂਪੀ ਕੁਕਰੀ ਇਸ ਜੀਵ ਨੂੰ ਆਦਿ ਦੇ ਵਿੱਚ ਬਾਲਕ ਅਵਸਥਾ ਦੇ ਵਿੱਚ ਹੀ ਲੱਗ ਜਾਣਾ ਕੀਤੀ ਸੀ ਫਿਰ ਮੱਧ ਵਿੱਚ ਜਵਾਨੀ ਦੇ ਵਿੱਚ ਅੰਤ ਬੁਢੇਪੇ ਦੇ ਵਿੱਚ ਇਸ ਨੂੰ ਜਿਹੜੀ ਆਸਾ ਹੈ ਉਹ ਸਦਾ ਨਾਸ਼ ਕਰਦੀ ਰਹਿੰਦੀ ਹੈ ਆਸਾ ਕੀ ਹੈ ਕਿਸੇ ਪਦਾਰਥ ਦੀ ਮਨ ਦੇ ਵਿੱਚ ਆਸ ਲਾ ਲੈਣੀ ਕਿ ਮੇਰੇ ਤਾਈਂ ਉਹ ਪਦਾਰਥ ਮਿਲ ਜਾਣਾ ਕਰੇ ਐਸੀ ਜਿਹੜੀ ਆਸਾ ਹੈ ਭਿਆਨਕ ਕੁਕਰੀ ਦੀ ਨਿਆਈ ਐਸੀ ਆਸਾ ਤ੍ਰਿਸ਼ਨਾ ਇਸ ਜੀਵ ਨੂੰ ਆਦਿ ਕਾਲ ਤੋਂ ਲੈ ਕਰਕੇ ਅੰਤ ਤੱਕ ਲੱਗੀ ਰਹਿੰਦੀ ਹੈ ਬਾਲਕ ਅਵਸਥਾ ਦੇ ਵਿੱਚ ਮਾਤਾ ਦੇ ਦੁੱਧ ਰੂਪ ਆਸਾ ਲੱਗੀ ਰਹਿੰਦੀ ਹੈ ਜਵਾਨੀ ਦੇ ਵਿੱਚ ਪਦਾਰਥਾਂ ਦੀ ਮਾਇਆ ਦੀ ਜਿਹੜੀ ਤੜਫ ਲੱਗੀ ਰਹਿੰਦੀ ਹੈ ਇਸੇ ਪ੍ਰਕਾਰ ਅੰਤ ਵੇਲੇ ਜੋ ਬੁਢਾਪੇ ਦਾ ਸਮਾਂ ਹੈ ਉਸ ਦੇ ਵਿੱਚ ਵੀ ਇਸ ਨੂੰ ਘਰ ਬਾਹਰ ਦੀ ਆਸਾ ਲੱਗੀ ਰਹਿੰਦੀ ਹੈ ਇਸ ਪ੍ਰਕਾਰ ਇਸ ਨੂੰ ਜਿਹੜੀ ਕੁਕਰੀ ਦੀ ਨਿਆਈ ਭਿਆਨਕ ਆਸਾ ਹੈ ਤ੍ਰਿਸ਼ਨਾ ਹੈ ਉਹ ਤਿੰਨਾਂ ਕਾਲਾਂ ਦੇ ਵਿੱਚ ਲੱਗੀ ਹੋਈ ਹੈ ਗੁਰ ਗਿਆਨ ਕੀਰਤਨ ਗੋਬਿੰਦ ਰਮਨ ਭਾਈ ਜੋ ਗੋਬਿੰਦ ਗੋ ਪ੍ਰਿਥਵੀ ਦੀ ਬਿੰਦ ਪ੍ਰਤਪਾਲਣਾ ਕਰਨ ਵਾਲਾ ਜੋ ਵਾਹਿਗੁਰੂ ਪਰਮੇਸ਼ਰ ਹੈ ਉਸਦੇ ਗੁਣਾਂ ਨੂੰ ਜੋ ਉਚਾਰਨ ਕਰਦਾ ਹੈ ਉਸਦੇ ਗੁਣਾਂ ਨੂੰ ਗਾਉਣਾ ਕਰਦਾ ਹੈ ਉਸ ਦੇ ਤਾਈਂ ਗੁਰ ਗਿਆਨ ਨਾਮ ਹੁੰਦਾ ਅਪਰੋਖ ਗਿਆਨ ਦਾ ਇੱਕ ਸਾਧ ਸੰਗਤ ਜੀ ਉਹ ਪਰੋਖ ਗਿਆਨ ਹੁੰਦਾ ਇੱਕ ਅਪਰੋਕਸ਼ ਗਿਆਨ ਹੁੰਦਾ ਹੈ ਪਰੋਖ ਗਿਆਨ ਉਹ ਹੁੰਦਾ ਜਿਹੜਾ ਕਿਤਾਬੀ ਗਿਆਨ ਹੁੰਦਾ ਹੈ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਪ੍ਰਚਾਰਕ ਹਨ ਕਿਤਾਬੀ ਗਿਆਨ ਪੜ੍ਹ ਕਰਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੇ ਉੱਪਰ ਸ਼ੰਕਾ ਦਸਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਸ਼ੰਕਾ ਰਹਿਤ ਮਰਿਆਦਾ ਦੇ ਉੱਪਰ ਸ਼ੰਕਾ ਗੁਰੂ ਸਰੋਵਰਾਂ ਦੇ ਉੱਪਰ ਸ਼ੰਕਾ ਇਹ ਕਿਤਾਬੀ ਗਿਆਨ ਪ੍ਰਾਪਤ ਕਰਕੇ ਹੀ ਸਤਿਗੁਰੂ ਜੀ ਦੇ ਉੱਪਰ ਸ਼ੰਕਾ ਕਰ ਰਹੇ ਨੇ ਪਰ ਕਿਤਾਬੀ ਗਿਆਨ ਦਾ ਬਹੁਤਾ ਲਾਭ ਨਹੀਂ ਹੁੰਦਾ ਇਸ ਨੂੰ ਕਹਿੰਦੇ ਨੇ ਪਰੋਖ ਗਿਆਨ ਇੱਕ ਹੁੰਦਾ ਅਪਰੋਕਸ਼ ਗਿਆਨ
ਜਿਹੜਾ ਹਿਰਦੇ ਦੇ ਵਿੱਚੋਂ ਗੁਰਬਾਣੀ ਪੜ੍ਹ ਕੇ ਸਿਮਰਨ ਕਰਕੇ ਪ੍ਰਗਟ ਹੋ ਜਾਣਾ, ਜਿਸ ਨੂੰ ਅਨੁਭਵੀ ਗਿਆਨ ਕਹਿੰਦੇ ਹਨ, ਜੋ ਸਤਿਗੁਰੂ ਮਹਾਰਾਜ ਜੀ ਦੇ ਪਾਸੋਂ ਮਿਲਦਾ ਹੈ। ਸੋ ਜਿਸ ਵੇਲੇ ਉਸ ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਨੂੰ ਯਾਦ ਕਰਾਂਗੇ, ਉਚਾਰਨ ਕਰਾਂਗੇ, ਉਸ ਵੇਲੇ ਫਿਰ ਸਤਿਗੁਰੂ ਜੀ ਕਿਰਪਾ ਕਰਨਗੇ। ਜਿਹੜਾ ਅਪਰੋਕਸ਼ ਗਿਆਨ ਹੈ, ਅਨੁਭਵੀ ਗਿਆਨ, ਬ੍ਰਹਮ ਗਿਆਨ ਹੈ, ਅੰਤਰ ਆਤਮੇ ਦਾ ਗਿਆਨ ਹੈ, ਉਹ ਪ੍ਰਾਪਤ ਹੋ ਜਾਵੇਗਾ। ਕਾਟੀਐ ਜਮ ਜਾਲ, ਫਿਰ ਉਸ ਵੇਲੇ ਜਿਹੜੀ ਜਮਾਂ ਦੀ ਫਾਹੀ ਪਈ ਹੋਈ ਹੈ ਉਹ ਵੀ ਕੱਟੀ ਜਾਣਾ ਕਰੇਗੀ, ਜਿਸ ਵੇਲੇ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਾਂਗੇ। ਕਾਮ ਕ੍ਰੋਧ ਲੋਭ ਮੋਹ ਮੂਠੇ, ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਇਸ ਦੁਨੀਆਂ ਦੇ ਲੋਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਨਾਂ ਵਿਕਾਰਾਂ ਦੇ ਵਿੱਚ ਗ੍ਰਸਤ ਹੋ ਕਰਕੇ ਲੁੱਟੇ ਜਾ ਰਹੇ ਹਨ। ਕਾਮ ਦਾ ਕੈਸਾ ਪ੍ਰਭਾਵ ਹੈ ਸਾਧ ਸੰਗਤ ਜੀਓ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਨ ਹੈ, ਚਿੱਤ ਹਰਣਿਅੰ ਤ੍ਰੈ ਲੋਕ ਗੰਮਿਅੰ ਜਪ ਤਪਸੀਲ ਬਿਦਾਰਨ ਹੈ। ਐਸਾ ਜਿਹੜਾ ਕਾਮ ਹੈ, ਇਸ ਕਾਮ ਦੇ ਵਿੱਚ ਲੱਗ ਕਰਕੇ ਫਿਰ ਕ੍ਰੋਧ, ਹੇ ਕਲ ਮੂਲ ਕ੍ਰੋਧੰ ਕਦੰਚ ਕਰਨਾ ਨਾ ਉਪਰਜਤੀ, ਜਿਹੜਾ ਕ੍ਰੋਧ ਸ਼ਾਂਤੀ ਨੂੰ ਭੰਗ ਕਰ ਦਿੰਦਾ ਹੈ, ਸ਼ੁਭ ਗੁਣਾਂ ਨੂੰ ਭੰਗ ਕਰ ਦਿੰਦਾ ਹੈ, ਐਸੇ ਕ੍ਰੋਧ ਦੇ ਵੱਸ ਹੋ ਕਰਕੇ, ਲੋਭ ਦੇ ਵੱਸ ਹੋ ਕਰਕੇ, ਮੋਹ ਦੇ ਵੱਸ ਹੋ ਕਰਕੇ ਇਹ ਜਿਹੜੇ ਲੋਕ ਹਨ ਲੁੱਟੇ ਜਾ ਰਹੇ ਹਨ। ਸਦਾ ਆਵਾਗਮਨ, ਜਿਸ ਕਰਕੇ ਇਹਨਾਂ ਲੋਕਾਂ ਦਾ ਸਦਾ ਹੀ ਆਵਾਗਮਨ ਬਣਿਆ ਹੈ, ਵਾਰ ਵਾਰ ਜਨਮ ਲੈਂਦੇ ਹਨ ਆਸਾ ਮੋਹ ਦੇ ਬੱਧੇ ਹੋਏ, ਤੇ ਵਾਰ ਵਾਰ ਮੌਤ ਦੇ ਕਰਕੇ ਮਰਦੇ ਹਨ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ, ਜੋ ਭਾਈ ਪ੍ਰੇਮਾ ਭਗਤੀ ਕਰਦਾ ਹੈ, ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਦਾ ਹੈ, ਸਤ ਸੰਗਤ ਕਰਦਾ ਹੈ, ਗੁਰਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਮਿਟਤ ਜੋਨੀ ਪਵਨ, ਉਸ ਦਾ ਫਿਰ ਜੋ ਜੋਨੀਆਂ ਦੇ ਵਿੱਚ ਭਵਨ ਨਾਮ ਜੋ ਭਾਉਣਾ ਹੈ, ਜੋਨੀਆਂ ਦੇ ਵਿੱਚ ਵਾਰ ਵਾਰ ਆਉਣਾ ਹੈ, ਇਹ ਮਿਟ ਜਾਣਾ ਕਰਦਾ ਹੈ। ਸਾਧ ਸੰਗਤ ਜੀਓ, ਕਈ ਲੋਕ 84 ਲੱਖ ਜੂਨ ਦੇ ਉੱਪਰ ਸ਼ੰਕਾ ਕਰਦੇ ਹਨ, ਪਰ ਸਤਿਗੁਰੂ ਮਹਾਰਾਜ ਜੀ ਗੁਰਬਾਣੀ ਦੇ ਵਿੱਚ ਜੂਨਾਂ ਦਾ ਵੀ ਜ਼ਿਕਰ ਕਰ ਰਹੇ ਹਨ, ਇਹ ਉਹਨਾਂ ਦੇ ਗਲਤ ਸ਼ੰਕੇ ਹਨ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ ਮਿਟਤ ਜੋਨੀ ਭਵਨ, ਜਿਹੜਾ ਜੋਨੀਆਂ ਦੇ ਵਿੱਚ ਭਵਨਾ ਹੈ, ਵਾਰ ਵਾਰ ਜੂਨਾਂ ਮਿਲਦੀਆਂ ਹਨ, ਉਹ ਉਹਨਾਂ ਦੀਆਂ ਮਿਟ ਜਾਂਦੀਆਂ ਨੇ। ਜਿਹੜੇ ਪ੍ਰੇਮਾ ਭਗਤੀ ਕਰਦੇ ਨੇ, ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਦੇ ਹਨ, ਮਿੱਤਰ ਪੁੱਤਰ ਕਲੱਤਰ ਸੁਰਜਿਤ, ਇਸ ਦੁਨੀਆਂ ਦੇ ਵਿੱਚ ਕਿਸੇ ਨੂੰ ਆਪਣੇ ਮਿੱਤਰ ਦਾ, ਕਿਸੇ ਨੂੰ ਆਪਣੇ ਪੁੱਤਰ ਦਾ, ਕਿਸੇ ਨੂੰ ਆਪਣੀ ਇਸਤਰੀ ਦਾ, ਕਿਸੇ ਨੂੰ ਆਪਣੇ ਪਰਿਵਾਰ ਦਾ ਆਸਰਾ ਹੈ। ਕਿਸੇ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸੇ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ, ਇਸ ਪ੍ਰਕਾਰ ਕਿਸੇ ਨੇ ਕਿਸੇ ਦਾ ਪੱਖ ਲਿਆ ਹੋਇਆ ਹੈ, ਕਿਸੇ ਨੇ ਕਿਸੇ ਦਾ ਆਸਰਾ ਤੱਕਿਆ ਹੋਇਆ ਹੈ। ਤੀਨ ਤਾਪ ਜਲੰਤਾ, ਪਰ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਭਾਈ ਇਸ ਦੁਨੀਆਂ ਦੇ ਵਿੱਚ ਜਿਤਨੇ ਵੀ ਮਿੱਤਰ ਹਨ, ਸੁਹਿਰਦ ਹਨ, ਧੀਆਂ ਪੁੱਤਰ ਹਨ, ਇਹਨਾਂ ਦਾ ਆਸਰਾ ਲੈਣਾ ਵਿਅਰਥ ਹੈ, ਕਿਉਂਕਿ ਸਾਰੇ ਹੀ ਤਿੰਨਾਂ ਤਾਪਾਂ ਦੇ ਵਿੱਚ ਜਲ ਰਹੇ ਨੇ। ਤਿੰਨ ਤਾਪ ਕਿਹੜੇ ਹਨ? ਆਦੀ, ਵਿਆਦੀ ਅਤੇ ਉਪਾਧੀ। ਆਦੀ ਰੋਗ ਉਹ ਹੁੰਦਾ ਹੈ ਜਿਹੜਾ ਆਦਿ ਤੋਂ ਲੱਗਾ ਹੋਇਆ ਹੈ, ਮਾਨਸਿਕ ਰੋਗ, ਚਿੰਤਾ ਫਿਕਰ, ਇਹ ਹੈ ਆਦੀ ਰੋਗ। ਵਿਆਦੀ ਜਿਹੜਾ ਸਰੀਰਕ ਰੋਗ ਹੁੰਦਾ, ਬੁਖਾਰ ਇਤਿਆਦਿਕ। ਉਪਾਧੀ ਉਹ ਹੁੰਦਾ ਜਿਹੜਾ ਉੱਤੋਂ ਆ ਕੇ ਪੈ ਜਾਵੇ, ਐਕਸੀਡੈਂਟ ਹੋ ਜਾਣਾ, ਇਤਿਆਦਿਕ ਜਿਹੜਾ ਉੱਤੋਂ ਆਣ ਕੇ ਜਿਹੜਾ ਰੋਗ ਮਿਲ ਜਾਣਾ, ਇਸ ਨੂੰ ਉਪਾਧੀ ਰੋਗ ਕਹਿੰਦੇ ਹਨ। ਸੋ ਐਸੇ ਜਿਹੜੇ ਤਿੰਨ ਤਾਪ ਹਨ, ਇਹਨਾਂ ਤਿੰਨਾਂ ਤਾਪਾਂ ਦੇ ਵਿੱਚ ਸਾਰੇ ਹੀ ਭਾਈ ਸੜ ਰਹੇ ਹਨ। ਇਸ ਕਰਕੇ ਤਾਂ ਸਤਿਗੁਰੂ ਜੀ ਨੇ ਬਚਨ ਕੀਤੇ, ਮਾਨੁੱਖ ਕੀ ਟੇਕ ਬਿਰਤੀ ਸਭ ਜਾਨ, ਦੇਵਨ ਕਉ ਏਕੈ ਭਗਵਾਨ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਕਿਉਂਕਿ ਸਾਰੇ ਹੀ ਜਿਹੜੇ ਧੀਆਂ ਪੁੱਤਰ ਹਨ, ਇਸਤਰੀ ਹੈ, ਸ੍ਰੇਸ਼ਟ ਮਿੱਤਰ ਨੇ, ਇਹ ਸਾਰੇ ਆਪੋ ਆਪਣੇ ਮਤਬਲ ਤੱਕ ਸੀਮਤ ਹਨ।
ਇਹ ਸਾਰੇ ਹੀ ਤਿੰਨਾਂ ਤਾਪਾਂ ਦੇ ਵਿੱਚ ਸੜ ਰਹੇ ਹਨ। ਜਪ ਰਾਮ ਨਾਮਾ ਦੁੱਖ ਨਿਵਾਰੇ ਮਿਲੇ ਹਰ ਜਨ ਸੰਤ। ਜਿਹੜੇ ਹਰੀ ਦੇ ਸੰਤ ਜਨਾਂ ਦੇ ਨਾਲ ਮਹਾਂਪੁਰਸ਼ਾਂ ਦੇ ਨਾਲ ਮਿਲ ਕਰਕੇ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਦੇ ਭਾਈ ਜਿਹੜੇ ਦੁੱਖ ਹਨ ਉਹ ਸਾਰੇ ਹੀ ਨਿਰਵਿਰਤ ਹੋ ਜਾਂਦੇ ਹਨ। ਸਰਬ ਵਿਦ ਭ੍ਰਮ ਤੇ ਪੁਕਾਰ ਹੈ ਕਤਹ ਨਾਹੀ ਛੋਟਾ। ਅਖੀਰਲੀ ਪੌੜੀ ਦੇ ਵਿੱਚ ਬੰਦ ਦੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਕਿਰਪਾ ਕਰਕੇ ਸਾਡੇ ਤਾਈਂ ਉਸ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੇਨਤੀ ਕਰਨ ਦੀ ਸਿੱਖਿਆ ਦਿੰਦੇ ਹਨ ਕਿ ਇਸ ਪ੍ਰਕਾਰ ਬੇਨਤੀ ਕਰਨੀ ਹੈ। ਸਰਬ ਵਿਦ ਭ੍ਰਮ ਤੇ ਪੁਕਾਰੈ ਕਤਹਿ ਨਾਹੀ ਛੋਟ। ਵਾਹਿਗੁਰੂ ਪਰਮੇਸ਼ਰ ਜੀ, ਅਸੀਂ ਸਾਰਿਆਂ ਤਰੀਕਿਆਂ ਦੇ ਨਾਲ ਇਸ ਦੁਨੀਆਂ ਦੇ ਵਿੱਚ ਜੂਨਾਂ ਦੇ ਵਿੱਚ ਭਰਮ ਰਹੇ ਹਾਂ, ਕਿਸੇ ਪ੍ਰਕਾਰ ਵੀ ਕਿਸੇ ਥਾਂ 'ਤੇ ਜਾ ਕਰਕੇ ਵੀ ਸਾਡਾ ਛੁਟਕਾਰਾ ਨਹੀਂ ਹੋ ਰਿਹਾ, ਸਾਡੇ ਮਨ ਨੂੰ ਸ਼ਾਂਤੀ ਨਹੀਂ ਮਿਲ ਰਹੀ। ਆਪ ਹੀ ਕਿਰਪਾ ਕਰਨਾ ਕਰੋ। ਹਰ ਚਰਨ ਸਰਣ ਅਪਾਰ ਪ੍ਰਭ ਕੇ ਦ੍ਰਿੜ ਗਹੀ ਨਾਨਕ ਓਟਾ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਜੋ ਪਾਰਾਵਾਰ ਤੋਂ ਰਹਿਤ ਵਾਹਿਗੁਰੂ ਪਰਮੇਸ਼ਰ ਹੈ ਉਸ ਦੀ ਚਰਨ ਸ਼ਰਨ ਨੂੰ ਪ੍ਰਾਪਤ ਕਰਕੇ ਬੇਨਤੀਆਂ ਕਰੀਏ, ਦ੍ਰਿੜ ਗਹੀ ਨਾਨਕ ਓਟ। ਵਾਹਿਗੁਰੂ ਪਰਮੇਸ਼ਰ ਜੀ, ਅਸੀਂ ਆਪ ਜੀ ਦੀ ਪੱਕਿਆਂ ਕਰਕੇ ਜਿਹੜੀ ਓਟ ਹੈ, ਸ਼ਰਨ ਹੈ, ਉਸ ਨੂੰ ਲੈ ਲੈਣਾ ਕੀਤਾ ਹੈ। ਕਿਰਪਾ ਕਰੋ ਵਾਹਿਗੁਰੂ ਪਰਮੇਸ਼ਰ ਜੀ, ਅਸੀਂ ਲਿਖ ਹੈ ਕਤ ਹੈ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਸਤਿਗੁਰੂ ਜੀਓ, ਸਰਬ ਵਿਦ ਭ੍ਰਮ ਤੇ ਪੁਕਾਰੈ ਕਤ ਹੈ ਨਾਹੀ ਛੋਟ, ਹਰ ਚਰਨ ਸਰਨ ਅਪਾਰ ਪ੍ਰਭ ਕੇ ਦ੍ਰਿੜ ਗਹੀ ਨਾਨਕ ਓਟ। ਵਾਹਿਗੁਰੂ ਪਰਮੇਸ਼ਰ ਜੀ, ਅਸੀਂ ਸਾਰਿਆਂ ਥਾਵਾਂ 'ਤੇ ਭਰਮ ਕਰਕੇ ਆ ਗਏ ਹਾਂ, ਪਰ ਕਿਤਿਓਂ ਵੀ ਸਾਨੂੰ ਛੁਟਕਾਰਾ ਨਹੀਂ ਮਿਲ ਰਿਹਾ। ਆਪ ਦੀ ਵਾਹਿਗੁਰੂ ਪਰਮੇਸ਼ਰ ਦੇ ਅਸੀਂ ਚਰਨਾਂ ਦੀ ਸ਼ਰਨ ਲਈ ਹੈ, ਕਿਰਪਾ ਕਰਕੇ ਸਾਡਾ ਪਾਰ ਉਤਾਰਾ ਕਰਨਾ ਕਰੋ। ਇਹ ਬੇਨਤੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕਰਨੀ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਇਹ ਆਇਆ ਹੋਇਆ ਉਪਦੇਸ਼ ਸਮੂਹ ਸੰਗਤਾਂ ਦੇ ਹਿਰਦਿਆਂ ਦੇ ਵਿੱਚ ਵਸੇ ਤਾਂ ਕਿ ਲੋਕ ਪ੍ਰਲੋਕ ਸੁਹੇਲਾ ਹੋ ਸਕੇ। ਇੱਥੋਂ ਤੱਕ ਅਗਾਧ ਬੁੱਧ ਗੁਰਬਾਣੀ ਦੀ ਕਥਾ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਆਪ ਸਮੂਹ ਸਾਧ ਸੰਗਤ ਨੇ ਅਸੀਸ ਬਖਸ਼ਿਸ਼ ਕਰਨੀ। ਸੋ ਬਹੁਤ ਹੀ ਸਤਿਕਾਰਯੋਗ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਜੀ ਦੇ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਪਾਵਨ ਪਵਿੱਤਰ ਅਸਥਾਨ 'ਤੇ ਕਥਾ ਵਿਚਾਰ ਦੀ ਹਾਜ਼ਰੀ ਭਰਨ ਦਾ ਮੌਕਾ ਬਖਸ਼ਿਆ ਹੈ। ਕੋਟਾਨਕੋਟ ਸ਼ੁਕਰਾਨਾ ਧੰਨਵਾਦ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੇ ਪ੍ਰਕਾਸ਼ਮਾਨ ਅਸਥਾਨਾਂ 'ਤੇ ਹਾਜ਼ਰੀ ਭਰਨ ਦਾ ਸੁਭਾਗ ਬਖਸ਼ਿਆ ਹੈ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਿਸ਼ ਕਰਨੀ। ਆਓ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕੀਤੀ ਜਾਂਦੀ ਹੈ। ਸਰਬ ਵਿਦ ਭ੍ਰਮ ਤੇ ਪੁਕਾਰ ਹੈ ਕਤਹਿ ਨਾਹੀ ਛੋਟ, ਹਰ ਚਰਨ ਸਰਨ ਅਪਾਰ ਪ੍ਰਭ ਕੇ ਦ੍ਰਿੜ ਗਹੀ ਨਾਨਕ ਓਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।